उच्चे सुचे किरदार की लोड़ पहला फोके टोप टपइए की करिए उच्चे सुचे किरदार की लोड़ पहला फोके टीप टपइए की करिए तेरा रूप सोहना बेशक छले सानू ऐपर तलख रुपइए का की करिए साड़ी मंग तो साध मुराद ही है केवल मिलख रुपइए का की करिए सानू सैकल दे नाल लगाओ बाला तो तेरे कार दे पहिए का की करिए तेरे कार दे पहिए का की करिए। इन्हां लाइनां नाल मैं हाजिर हाँ जी जगतार सिंह जग्गी। सब तो पहले जस पंजाबी देखने वाले तो पंजाबी माँ बोली नूं प्यार करन वाले प्यारे प्यारे पंजाबियों नूं मेरे वालों हमेशा ही तरह प्यार भरी सत श्री अकाल नमस्कार अदाब सलाम हैलो है ते नाल नाल बहुत बहुत निघा स्वागत अज दे इस लाइव शो दे विच। हफ्ते दा आखरी लाइव शो अते पिंडां दी इहदे च गल करी दी है ते नाल दी नाल अगर असी गल करिए तां कल 31 जुलाई है। कल दा प्रोग्राम नहीं हुंदा, कल नूं शनिवार प्रोग्राम नहीं हुंदा, छुट्टी हुंदी है। तो पर कल नूं एक बहुत वड्डा दिन आ साडे, असी अगर इतिहास की गल करिए तो उहदे विच वी अगर असी संगीत दे इतिहास की गल करिए तां उहदे विच वी बहुत वड्डा दिन हैगा। सरदार ऊधम सिंह जी का कल नूं शहीदी दिहाड़ा, 31 जुलाई नूं उन्हां नूं फांसी लाई गई सी। दूजे पासे संगीत दे हीरे की गल करिए तां मुहम्मद रफ़ी दी वी कल नूं डैथ एनीवर्सरी हैगी आ। सो दोवां हस्तियां नूं खास तौर पर असी गल करिए शहीदी जिहड़ी आ कुरबानी आ ऊधम सिंह जी दी जिहना करके असी सुख दा साह लै रहे हां। सो पहला उन्हां नूं शरदा दे फुल भेट करदे हां, सैल्यूट करदे हां जी साडे देश दे योधियां नूं ते नाल दी नाल रफ़ी साहब नूं वी याद करदे हां। तो मेरे ख्याल असी पूरा प्रोग्राम सोमवार इन्हां दा रखण की कोशिश करांगे। तो नाल दी नाल अगर गल करिए ओलंपिक चल रही है, बड़ा काफ़ी अच्छा प्रदर्शन जिहड़ा हो रहा उत्थे हाकी की टीम वल्लों, और माण वाली गल है कि काफ़ी खिडारी जिहड़े ने उह पंजाब दे ने। पंजाब सरकार ने 2.25 करोड़ रुपया पर खिडारी जिहड़ा गोल्ड मैडल लैके आएगा उन्हां वास्ते ये ऐलान किया, चंगी गल है। पर फिर भी असी अगर असी गुआढ़ी सूबे नाल कंपेयर करते हाँ तो गुआढ़ी सूबे तो असी बहुत पिछे हाँ। हरियाणे की गल करदा मैं, हरियाणे दे विच खिडारियों नूं बहुत सारिया सहूलतां दित्तियां गईयां, तो ओलंपिक दे विच 30 खिडारी सिर्फ हरियाणे चों ने, और बहुत उन्हां नूं साडे तो हुण बाद दे विच ना वी जित के किहड़ा जित के आउणा, किसी ने 2.25 करोड़ देना पैणा, किहड़ा कोई लै के आउणा किसी ने मैडल, कोई इक अद्धा तुक्का लग गया चलो दे देंगे 2.25 करोड़, किहड़ा हुण 20 खिडारियां लै के आउणा। तो पर उन्हां ने पहलां खिडारियों नूं पहला तैयारी वेले उन्हां ने पैसा दिता, तैयारी करन वास्ते पैसा दिता। साडा मेरे ख्याल पंजाब दे विच कोई इहो जिहा माहौल मैनू नज़र नहीं आया। हुण असी अगर गल करिए अज्ज दे प्रोग्राम दी, अज्ज दे प्रोग्राम दे विच जिवें पिंडां नूं असी याद करीदा, पिंडां दी गल करीदी है, तां मैं विशा मैं पिंडां दे लैके आया सी, पर बाद दे विच फिर मैनूं लग्गिया वी अज्ज एक इंटरनेशनल फ्रेंडशिप डे भी हैगा। 30 जुलाई नूं कहिंदे फ्रेंडशिप डे शुरू होया सीगा। एक तां फ्रेंडशिप वो हुंदी जिहड़ी वैलेंटाइन डे ते हुंदी आ, ये उहदी गल नहीं करदे, ये आपां एक सच्ची दोस्ती दी गल करदे हां। दोस्त पुराने समयां विच दोस्त दे माने हुंदे सीगे, सही मानियां दे विच अगर दोस्त दा मतलब समझना होवे तां उह ये सियाणे कहिंदे हुंदे सी 2-7 कहण तों भाव जिथे दो सच्चाइयां रल गईआं उह दोस्त हुंदा। तो अज कल दे दोस्त सानूं पता ही है, वो सारा जिक्र करांगे, गलबात करांगे दोस्ती दे उपर ही अज्ज, तो होर भी नाल नाल गल्लां करांगे, कोई पंजाब दी गल करनी कुछ करनी है तो वह भी असी गल करांगे। पर साडे नाल अज मेहमान जिहड़े साडे जुड़े ने वो आस्ट्रेलिया तो, मैं अज फेसबुक डाकिया नूं थोड़ी रेस्ट दित्ती है, नहीं लैके आया, तो चलो विच विच आपां नूं गल्लां भी कर लैणियां चाहीदियां, थोड़ा शुगल मेला भी चलता नाल दी नाल, असी आस्ट्रेलिया दा हाल चाल जाणांगे की आ उत्थों, क्योंकि पंजाबी जिहड़े ने पूरी दुनिया दे विच बैठे ने, चाहे असी अमेरिका दे विच बैठे तां फिर साडे दिल दे विच तमन्ना हुंदी है कि साडे दोस्त मित्र रिश्तेदार जिहड़े आस्ट्रेलिया 'च बैठे ने, कनेडा बैठे ने, किते बैठे ने, सारयां दा हाल चाल सानूं पता लगे, उत्थों दा माहौल पता लगे। कनेडा दा वी असी तुहाडे नाल डिस्कस करदे रहीदा, अज्ज तुहानूं लै के चलदे आं आस्ट्रेलिया सिद्धे एडिलेड, उत्तों साडे मित्र जिहड़े साडे नाल जुड़दे ने रॉबी बैनीपाल, राबता मीडिया आस्ट्रेलिया दे विच बड़े लंबे समय तों काम कर रहे ने, साडे पुराने मित्र ने। अगर असी गल करिए तां पुराना बैच जिहड़ा असी कह सकदे जवानी वेले दा, नहीं खैर जवानी तां हजे भी हैगी आ, जवानी वेले दा बैच थोड़े पहला करमजीत अनमोल, भगवंत मान हो गए, सारे जणे जिहड़े इकट्ठे उस तों साडे मित्र ने, बहुत वधिया इंसान भी ने, नाल नाल भलाई दे काम भी बहुत करदे ने। जुड़दे आ रॉबी बैनीपाल साहब सिद्धे आस्ट्रेलिया जी। रॉबी जी सत श्री अकाल, बहुत बहुत स्वागत जी। सत श्री अकाल जी सारयां नूं। आस्ट्रेलिया वालों चढ़ते सूरज की धरती वालों अमेरिका कनेडा और दुनिया के कोने कोने दे विच बैठे सारे पंजाबियों नूं मेरे वालों मोह भिजी सत श्री अकाल। सत श्री अकाल जी। वैसे कमाल की गल है, एक पास्यों बंदा वह बैठा भी जिथे सूरज सब तो पहला चढ़ता दुनिया च,
न्यूजीलैंड शायद तुहाड़े तो पहले न्यूजीलैंड आए थोड़ी देर पहले कि सेम टाइम ही है थोड़ा ही फर्क है 2 घंटे का फर्क हाँ झाती आ जाती है साढ़े को रोशनी आ जाती है तो कैलीफोर्निया की गल करिए मेरे ख्याल कैलीफोर्निया दुनिया का आखिरी स्टेट हैगी जिथे सब तो बाद सूरज छिपता तो सब तो बाद जी नवा साल मनाने की वारी भी साड़ी तो बाद ही आँदी है सारे तो सारे देख दूख लईदे पहला तो फिर सोचना चाहिए कि असी थोड़ी गल कर रहे हैं कि असी एक बड़ा कलावा जरा कहते नहीं होंगे कि बहां असी चौड़ा करके मोह का जरा सारे पंजाबियों लिए निशावर करने वास्ते असी शो दे विच आ गए हैं जी। बिल्कुल जी दुनिया का एक दूसरा कोना तो एक दुनिया का बिल्कुल दूसरा कोना जी। तो रॉबी जी पहला तो तुहाड़ा धन्यवाद करते हैं जी साडे दर्शकों वालों भी दर्शक भी तुहाडी गलबात पसंद करते हैं क्योंकि सार्थक गल करी दी असी गाह वधू गल करी दी असी चंगी गल करी दी सेध देने वाली गल करी दी कोशिश करी दी है चंगे कम्मां दी गल करी दी है किताबां दी गल करी दी है सो साडे सूझवान जिहड़े दर्शक ने उह चीज़ां पसंद करते हैं पहलां तुहाडा धन्यवाद तुसीं जुड़दे हो तो नाल दी नाल जरूर साडे दर्शकों वास्ते साडे भी इत्थों हुण किसे दा चाचा ताया भैण भरा दोस्त मित्र क्लास फैलो जरूर आस्ट्रेलिया होणगे हर एक बंदे दे जिवें हुण तुसीं साडे उत्थे हैगे हो तो इदां हर एक दे होणगे रिश्तेदार सो पहलां तां मैं जानना चाहवांगा जी जिहड़ा इत्थे असीं कोविड की गल करते हैं तो कोविड का इतने तक थोड़ा थोड़ा जहा रौला जहा पैना शुरू होया भी भाई दोबारा मास्क मुस्क जो पाने शुरू कर दौ तो यदा की हाल उ इतने जी इतों का जी सिस्टम हैगा आस्ट्रेलिया का ईवन पुलिस आ गन्स वगैरह बहुत ज़्यादा कैरी नहीं करती या फोर्सफुली कोई चीज़ नू नहीं करती एक सिर्फ आ कि गवर्नमेंट वालों इंस्ट्रक्शन दे दित्तियां जांदियां कि भी लॉकडाउन कर लो तो बहुते लोग ने जोड़े उस मन लेंदे आ सिडनी ते मेलबोर्न मेलबोर्न ने उसनू रिकवर कर लिया सियानप दिखाई मेलबोर्न ने बट सिडनी ते मेलबोर्न दोनों सिटीज़ दे विच प्रोटेस्ट होया लॉकडाउन दे अगेंस्ट भी लॉकडाउन नहीं होना चाहिए लॉकडाउन नहीं होना चाहिए वो कुछ लोग किदां दी सोच वाले ने वो पार्टी तो इन्फ्लुएंस होए हुए ने दूसरी तो जिहड़ी दूसरी पार्टी सत्ता दे विच नहीं है जां कोई होर कारण आ तो उन्हां दे करके जिहड़ा सिडनी दे विच बहुत स्ट्रोंगली स्प्रैड हो चुके आ वायरस ਤੇ ਲੋਕਡਾਊਨ ਕੰਟੀਨਿਊ ਚੱਲ ਰਿਹਾ ਈਵਨ ਜਿਹੜੀ ਆਸਟ੍ਰੇਲੀਅਨ ਜਿਹੜੀ ਆਰਮੀ ਆ ਉਸ ਨੂੰ ਗਰਾਊਂਡ ਲੈਵਲ ਤੇ ਲੈ ਆਏ ਨੇ ਕੱਲ ਤੋਂ ਕੱਲ ਸ਼ਾਮ ਤੋਂ ਤਾਂ ਆਰਮੀ ਹੁਣ ਫੋਰਸਫੁਲੀ ਲੋਕਾਂ ਨੂੰ ਅੰਦਰ ਰਹਿਣ ਲਈ ਕਰ ਰਹੀ ਆ ਜਿਹੜਾ ਕਿ ਬਹੁਤ ਆਸਟ੍ਰੇਲੀਆ ਦੀ ਹਿਸਟਰੀ ਦੇ ਵਿੱਚ ਇਸ ਨੂੰ ਬਹੁਤ ਅਜੀਬ ਜਿਹੇ ਤਰੀਕੇ ਨਾਲ ਬੁਰੇ ਤਰੀਕੇ ਨਾਲ ਸੋਚਿਆ ਜਾ ਰਿਹਾ ਕਿ ਵੀ ਯਾਰ ਲੋਕ ਇੱਦਾਂ ਦੇ ਵੀ ਇੱਥੇ ਰਿਐਕਟ ਕਰ ਸਕਦੇ ਨੇ ਤਾਂ ਉਹ ਅਗੇਂਸਟ ਐਕਸਪੈਕਟੇਸ਼ਨਸ ਜਾ ਰਹੀ ਆ ਇਹ ਗੱਲ ਬਟ ਕੁਈਨਜ਼ਲੈਂਡ ਦੇ ਵਿੱਚ ਅੱਜ ਲੋਕਡਾਊਨ ਹੋਇਆ 3 ਦਿਨ ਦਾ ਸਾਊਥ ਆਸਟ੍ਰੇਲੀਆ ਲੋਕਡਾਊਨ ਦੇ ਵਿੱਚੋਂ ਬਾਹਰ ਹੋ ਗਿਆ ਕਾਫੀ ਹੱਦ ਤੱਕ ਜਿਹੜਾ ਵਿਕਟੋਰੀਆ ਸਟੇਟ ਆ ਮੈਲਬੋਰਨ ਦੇ ਵਿੱਚ 2 ਹੀ ਕੇਸ ਆਏ ਨੇ ਅੱਜ ਲੋਕਡਾਊਨ ਉਹਨਾਂ ਦਾ ਓਵਰ ਹੋ ਗਿਆ ਪਰ ਥੋੜੀਆਂ ਰਿਸਟ੍ਰਿਕਸ਼ਨਸ ਨੇ ਸੋ ਫਾਰ ਅਦਰ ਸਟੇਟਸ ਗੋਇੰਗ ਵੈਲ ਬਟ ਸਿਡਨੀ ਅਤੇ ਨਿਊ ਸਾਊਥ ਵੈਲਜ਼ ਤੋਂ ਜਦੋਂ ਅਸੀਂ ਗੱਲ ਕਰਦੇ ਹਾਂ ਉੱਥੇ ਅਜੇ ਟਰਬਲ ਚੱਲ ਰਹੀ ਹੈ ਅਤੇ ਪਰ ਚਲੋ ਆਪਣਾ ਵਿਸ਼ੇ ਦਾ ਇਹ ਹਿੱਸਾ ਨਹੀਂ ਹੈਗਾ ਪਰ ਬਹੁਤ ਵਧੀਆ ਜਾਣਕਾਰੀ ਔਰ ਅਹਿਮ ਜਾਣਕਾਰੀ ਜਿਹੜੀ ਸਾਂਝੀ ਕਰਨੀ ਬਣਦੀ ਆ ਸਾਡੇ ਵੀ ਇੱਥੇ ਜਿਹੜੀ ਸਮੱਸਿਆ ਆ ਰਹੀ ਆ ਹੁਣ ਜਿਹੜੇ ਕੇਸ ਆ ਰਹੇ ਨੇ ਮੈਨੂੰ ਡੈਲਟਾ ਵੈਰੀਐਂਟ ਦਾ ਤਾਂ ਪਤਾ ਨਹੀਂ ਬਾਹਲਾ ਜਾਣਕਾਰੀ ਨਹੀਂ ਪਰ ਸਾਡੇ ਇੱਥੇ ਕੁੜੀ ਜਿੱਦਾਂ ਵਾਕਫ ਹੈਗੇ ਨੇ ਹਸਪਤਾਲਾਂ 'ਚ ਕੰਮ ਕਰਦੇ ਅਤੇ ਉਹ ਕੱਲ੍ਹ ਮੈਨੂੰ ਕੋਈ ਕੁੜੀ ਮਿਲੀ ਸੀ ਅਤੇ ਉਹ ਕਹਿੰਦੀ ਵੀ ਸਾਡੇ 14 ਕੇਸ ਹੋਸਪਿਟਲ ਦੇ ਵਿੱਚ ਆਏ ਨਵੇਂ ਇਹਦੇ ਕੋਵਿਡ ਦੇ ਅਤੇ ਮੈਂ ਕਿਹਾ ਵੀ ਇਹਨਾਂ 'ਚੋਂ ਡੈਲਟਾ ਕਿਹੜੀ ਡੈਲਟਾ ਕੋਈ ਨਹੀਂ ਫਿਰ ਮੈਂ ਅਗਲਾ ਸਵਾਲ ਪੁੱਛਿਆ ਵੀ 14 ਦੇ ਵਿੱਚੋਂ ਵੈਕਸੀਨੇਟਡ ਕਿੰਨੇ ਬੰਦੇ ਸੀ ਉਹ ਕਹਿੰਦੇ ਜੀ 14 ਦੇ ਵਿੱਚੋਂ ਇੱਕ ਬੰਦਾ ਐਸਾ ਸੀ ਜਿਹਨੂੰ 1 ਟੀਕਾ ਲੱਗਿਆ ਸੀ ਬਾਕੀ 13 ਉਹ ਸੀ ਜਿਨ੍ਹਾਂ ਨੂੰ ਕੋਈ ਟੀਕਾ ਨਹੀਂ ਲੱਗਿਆ ਸੀ ਸੋ ਇੱਕ ਤਾਂ ਇਹ ਅੰਕੜੇ ਸਾਡੇ ਅਮਰੀਕਾ ਦੇ ਨੇ ਵੀ 97% ਕੇਸ ਜਿਹੜੇ ਉਹ ਨੇ ਜਿਨ੍ਹਾਂ ਨੇ ਟੀਕਾ ਨਹੀਂ ਲਵਾਇਆ ਅਤੇ ਟੀਕਾ ਨਾ ਲਵਾਉਣ ਵਾਲਿਆਂ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਹੈ ਤਾਂ ਸੇਮ ਹੀ ਕਹਿੰਦੇ ਵੀ ਜਿਹੜਾ ਜਿਹੜੇ ਰੋਗ ਨਾਲ ਬੱਕਰੀ ਮਰੀ ਸੀ ਉਹੀ ਰੋਗ ਪਠੋਰੇ ਨੂੰ ਵੀ ਸੇਮ ਹੀ ਜਿਹੜੀ ਤੁਹਾਡੇ ਸਮੱਸਿਆ ਵੀ ਜਿਹੜੀ ਸੱਤਾ 'ਚ ਨਹੀਂ ਹੈ ਪਾਰਟੀ ਅਤੇ ਉਹਨਾਂ ਦੇ ਜਿਹੜੇ ਫਾਲੋਅਰ ਨੇ ਅਤੇ ਉਹ ਕਹਿੰਦੇ ਜੀ ਅਸੀਂ ਟੀਕਾ ਨਹੀਂ ਲਵਾਉਣਾ ਤਾਂ ਉਹ ਖਿਲਾਫ਼ ਜਿਹੜੇ ਨੇ ਲੋਕਡਾਊਨ ਦੇ ਖਿਲਾਫ਼ ਟੀਕਿਆਂ ਦੇ ਖਿਲਾਫ਼ ਤਾਂ ਉਹ ਮੁਜ਼ਾਹਰੇ ਕਰਦੇ ਨੇ ਪਰ ਇਹ ਇੱਕ ਉਮੀਦ ਹੈਗੀ ਆ ਵੀ ਜਿਨ੍ਹਾਂ ਨੇ ਟੀਕਾ ਲੱਗ ਗਿਆ ਅਤੇ ਉਹ ਠੀਕ ਉਹਨਾਂ ਨੂੰ ਕੋਈ ਜ਼ਿਆਦਾ ਖਤਰਾ ਨਹੀਂ ਹੈ ਜੀ ਉਹਨਾਂ ਦੀ ਆਪਣੀ ਜਾਨ ਨੂੰ ਖਤਰਾ ਨਹੀਂ ਪਰ ਉਹ ਕੈਰੀਅਰ ਹੈਗੇ ਨੇ ਜੀ ਆਪਣੇ ਪਰਿਵਾਰ ਜਾਂ ਇੱਕ ਥਾਂ ਤੋਂ ਲੈ ਕੇ ਦੂਜੀ ਥਾਂ 'ਤੇ ਵਾਇਰਸ ਨੂੰ ਲੈ ਕੇ ਜਾ ਸਕਦੇ ਨੇ ਵਾਇਰਸ ਤੁਹਾਡੀ ਬੋਡੀ 'ਚ ਹਾਂ ਬਿਲਕੁਲ ਜੀ ਬੋਡੀ 'ਚ ਹੁੰਦਾ ਜਿਵੇਂ ਮੈਨੂੰ ਮੰਨ ਲਓ ਹੈਗਾ ਮੈਨੂੰ ਨਹੀਂ ਕੁਛ ਹੋਇਆ ਮੈਂ ਤਾਂ ਠੀਕ ਹੈ ਟੀਕਾ ਲਵਾਇਆ ਤਾਂ ਘਰੇ ਗਏ ਆ ਤਾਂ ਘਰੇ ਬੱਚੇ ਨੇ ਜਿਹੜੇ ਨਹੀਂ ਟੀਕਾ ਲੱਗਿਆ ਛੋਟਾ ਬੱਚਾ ਜਾਂ ਕੁਛ ਹੈਗਾ ਤੁਸੀਂ ਅੱਗੇ ਟ੍ਰਾਂਸਫਰ ਕਰ ਦੋਗੇ ਉਹ ਪੋਸਟਮੈਨ ਦਾ ਕੰਮ ਕਰਦੇ ਨੇ ਹਾਏ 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 ਪੋਸਟਮੈਨ ਕਹ ਲਓ ਜਾਂ ਇਉਂ ਕਹ ਲਓ ਫ੍ਰੀ ਦੀ ਟੈਕਸੀ ਪਾਈ ਆ ਢੋਣ ਵਾਸਤੇ ਹਾਂਜੀ ਕੋਵਿਡ ਜੀ ਉਹਨਾਂ ਨੇ ਸੋ ਅਸੀਂ ਬੇਨਤੀ ਤੁਸੀਂ ਵੀ ਕਰਦੇ ਹੋ ਆਪਣੇ ਵੱਲੋਂ ਆਸਟ੍ਰੇਲੀਆ ਦੇ ਵਿੱਚ ਵੀ ਦੇਖਦੇ ਹੋਣਗੇ ਲੋਕ ਅਤੇ ਇੱਥੇ ਵੀ ਦੇਖਦੇ ਹੋਣਗੇ ਵੀ ਭਾਈ ਵੈਕਸੀਨੇਸ਼ਨ ਜਿਹੜੀ ਆ
वो लवा लेनी चाहिए है। बाले साढ़े पंजाबी भी कई इतने है कि छड कुछ नहीं हुंदा जो होना तो वैसे भी हो जाना तो ये बाले सोचते ये ने। सो तुसी बेनती कर दो फिर आप विषय वाले पास चलीए। नहीं मैं यही कहूँगा कि मैं भी लवा चुका जी दोनों डोज, पहले डोज के ठीक रहा, मैं थोड़ा हाइपर होया डोज के, मेरी बोलन का तरीका थोड़ा तेजी आई बोलन के, मैं जो नोट्स कीतिया चीज़ा अपन बहुत बरीकी मैं नोट्स कीतिया अपन एक्टिविटीज़। सैकेंड के मैं थोड़ा जहा बुखार की वो हुई कि भी बुखार हड पैर जे टुटे, पर उस तो बाद कुछ घंटिया बाद ही सारा कुछ ठीक हो गया। एक कॉन्फिडेंस बिल्ड होंदा थोड़े विच, ते मैनू ये लगता होंदा गा कि जो असी कह दिंदे आ पंजाबी असी कह दिंदे आ कि असी यार कुछ नहीं जो होया हो जूगा, पर मैनू नहीं लगता इस तरीके नाल कोई डरन वाली गल नहीं। तुहानू जिंदगी इक मिली है यार, उसनू हैल्थी बना के जियो। जेड़ा कोई जे कुछ ऐदा का है तो गवर्नमेंट जो थोड़ा कह रही है और उन्होंने खुद सारे ने लवाए ने, और हूँ तो बहुत सारे लोगों ने लवा ले ने, ये कोई बहुत ज्यादा समझदारी वाली गल नहीं है, लवा लेना चाहिए इंजैक्शन। और कोई भी राजा किसी अपनी पब्लिक नू थोड़ी मारूगा ओबवियसली, ना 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 सिंपल। अच्छा मैं असी लवा के आए जिदन असी भी फैमिली सारी लवा के आए तो बाकिया सारे तो बुखार बुखूर हो गया, मैनू कुछ नहीं हो। मैं तो दोनों बारी आके प्रोग्राम किया दवा के टीका उन्होंने घर छड़ के आके स्टूडियो फिर फोन अपना प्रोग्राम प्रोग्राम किया। मैनू मैं लग्या भी कहते मेरे नकली तो नहीं लाता, कहते मैंने कुछ होया ही नहीं। चलो खैर ओवरऑल बेनती है जी भी टीके लवा लो। अच्छा आप रवि साहब मैं विशा तो अज होर लिया, चलो पुरानिया गल्ला गुल्ला याद कर दी पिंड दी, चलो ये भी एक एक दोस्ती का कहें अज दिन है दोस्त जोड़े असी एक तो वैलेंटाइन डे वाला है एक जी थोड़े वैसे दोस्त दोस्त का असल साढ़े मतलब ही होर बना रखे लोगों ने। दोस्त तो वह है कि जिदे खुल के गल कर दो दिल की, जिते दो सच्चाइया मिल गई दो सत्त वो दोस्त तुहाड़ी माँ भी हो सकती, भैन भी हो सकती, भरजाई भी हो सकती, प्यो भी हो सकता, कोई बाहरों अंदरों भी दोस्त हो सकता। पर साडा जिहड़ा समाज है वह सिर्फ तो सिर्फ जे असी कही बंदा कहे भी ये मेरी दोस्त है हुण हुण थोड़ा थोड़ा हुण तो ठीक हो गया लोगों का थोड़ा बहुत है चेंज हो गया, तो वह कदे घरवाली बर्दाश्त नहीं करेगी एक दहे तेरी दोस्त किवें होगी, तो जनानी तो कह ही नहीं सकती भी आ मेरा दोस्त है इन मिलो जी आ मेरा फ्रेंड है। सो असी दोस्ती की जो गल करिए तो दोस्ती तो उपर एक रिश्ता होर साढ़े पंजाब दे विच हुंदा सी पिंडां दे विच, उह सी पगवट भरा जी। सो पगवट भरा बारे मैं बहुत देर पहला विशा कीता सीगा ते पर साढ़े बड़े दर्शकों उहदी जानकारी नहीं सी, तो कहिंदे सी सानूं होर डिटेल दे विच दसो। दोस्ती तो पहला असी पगवट भरा की गल करिए तो उहदे बारे तुहाडे कोल की जानकारी है, की उहदे च हुंदा सी ते की उहदे च किन्नी कु परपक्ता जिहनूं असी कह दिंदे आ ਕਿੰਨਾ ਕੁ ਲੋਕੀ ਉੱਤੇ ਖੜਦੇ ਸੀ ਉਸ ਚੀਜ਼ ਤੇ, ਤੇ ਇਹ ਚੀਜ਼ਾਂ ਜਿਹੜੀਆਂ ਉਹਦੀ ਪਹਿਲਾਂ ਤਾਂ ਇਹਦੇ ਬਾਰੇ ਤੁਸੀਂ ਥੋੜੀ ਜਾਣਕਾਰੀ ਦਿਓ। ਸਾਡੀਆਂ ਜਿਹੜੀਆਂ ਲੋਕ ਕਥਾਵਾਂ ਨੇ ਮੇਰੇ ਜਿਹੜੀਆਂ ਮੋਟੀਆਂ ਮੋਟੀਆਂ ਯਾਦ ਨੇ ਉਹਨਾਂ ਦੇ ਵਿੱਚ ਚਾਹੇ ਜੌਨੀ ਮੋਡ ਦੀ ਗੱਲ ਕਰਦੇ ਆ, ਚਾਹੇ ਉਹ ਬਲਵੀਰੋ ਭਾਬੀ ਦੀ ਗੱਲ ਕਰਦੇ ਆ, ਜਿਹੜੀਆਂ ਅਸੀਂ ਗੀਤ ਜਿਹੜੇ ਕੁਲਦੀਪ ਮਾਨਕੁਰਾ ਤੋਂ ਸੁਣਦੇ ਆਏ ਆ, ਉਹਨਾਂ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਰਿਸ਼ਤਿਆਂ ਦੀ ਗੱਲ ਹੋਈ ਆ, ਤਾਂ ਉਹ ਜਿਹੜੀਆਂ ਲੋਕ ਕਥਾਵਾਂ ਸੀ ਉਹ ਸਾਡੀ ਸਮਾਜ ਦੇ ਵਿੱਚ ਚੁਣੀਆਂ ਗਈਆਂ ਕਹਾਣੀਆਂ ਸੀਗੀਆਂ, ਉਹਨਾਂ ਨੂੰ ਰੀਨੇਮ ਕਰਕੇ ਗਾਇਆ ਗਿਆ ਜਾਂ ਕੁਛ ਵੀ ਕੀਤਾ ਗਿਆ। ਸੋ ਇਹਦਾ ਮਤਲਬ ਇਹ ਇੱਕ ਬਹੁਤ ਸਟਰੋਂਗ ਕਨਸੈਪਟ ਸੀ ਉਸ ਸਮੇਂ ਦੇ ਵਿੱਚ, ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਜੀ। ਸਾਡੀ ਮੇਰੀ ਆਪਣੀ ਜਿਹੜੀ ਜਿਹੜੀ ਸਭ ਤੋਂ ਵੱਡੀ ਜਿਹੜੀ ਗੱਲ ਇਸ ਦੇ ਵਿੱਚ ਜਿਹੜੀ ਅਸੀਂ ਦੇਖੀ ਆ, ਅਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਜੱਗੀ ਜੀ ਪੰਜ ਪਿੰਡ ਨੇ ਸਾਡੇ ਆਲੇ ਦੁਆਲੇ, ਉਹ ਪੰਜਾਂ ਪਿੰਡਾਂ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਪੱਗ ਹਟਾਈ ਸੀ। ਸੌਰੀ ਪਿੰਡ ਵੀ ਤੁਸੀਂ ਆਪਣਾ ਦੱਸ ਦਿਓ ਬਾਕੀ ਫਿਰ ਦਰਸ਼ਕ ਸਮਝਣਗੇ। ਗੰਡੂਆ ਪਿੰਡ ਆ ਜੀ, ਉਹਦੇ ਨਾਲ ਪਿੰਡ ਭੈਣੀ ਨਾਲ ਹੀ ਇੱਕ ਛੋਟਾ ਪਿੰਡ, ਉਹ ਤੋਂ ਬਾਅਦ ਉਹ ਗਰਾਹਾਂ ਪਿੰਡ ਆ ਜੀ, ਮੈਦੇਵਾਸ ਮੌਜੂ ਵਾਲੇ ਸਾਰੇ ਪਿੰਡ ਨੇ ਜੀ ਸਾਡੇ ਜਿਹੜੇ, ਉਹ ਉਹਨਾਂ ਨੇ ਪੱਗ ਹਟਾਈ ਹੋਈ ਆਪਸ ਦੇ ਵਿੱਚ। ਅੱਜ ਤੱਕ ਮਤਲਬ ਇਹ ਬਹੁਤ ਪੁਰਾਣੀ ਗੱਲ ਆ, ਕਾਫੀ ਸਾਡੇ ਬਜ਼ੁਰਗਾਂ ਤੋਂ ਵੀ ਪੁਰਾਣੀਆਂ ਗੱਲਾਂ ਨੇ, ਉਹਨਾਂ ਨੇ ਕਿਤੇ ਪੱਗ ਵਟਾਈ ਸੀ। ਅੱਜ ਤੱਕ ਸਾਡੇ ਪਿੰਡਾਂ ਦੇ ਵਿੱਚ ਆਪਸ ਦੇ ਵਿੱਚ ਰਿਸ਼ਤਾ ਨਹੀਂ ਹੁੰਦਾ। ਉਹ ਕਹਿੰਦੇ ਵੀ ਉਸ ਪਿੰਡ ਦੀ ਧੀ ਸਾਡੀ ਭੈਣ ਤੇ ਸਾਡੇ ਪਿੰਡ ਦੀ ਧੀ ਉਹਨਾਂ ਦੀ ਭੈਣ, ਸੋ ਉਹ ਰਿਸ਼ਤੇ ਤੱਕ ਨਹੀਂ ਹੁੰਦੇ। ਔਰ ਅਸੀਂ ਇਹ ਅੱਛਾ ਇਹ ਦੇਖੋ ਕਿ ਜਿਹੜੀ ਤੁਹਾਡੀ ਵੇਵਸ ਹੁੰਦੀਆਂ ਨੇਗੀਆਂ, ਅਸੀਂ ਜਦੋਂ ਬਲਾਕ ਸੰਮਤੀ ਦੀਆਂ ਜਾਂ ਦੂਸਰੀਆਂ ਇਲੈਕਸ਼ਨਸ ਵਗੈਰਾ ਹੁੰਦੀਆਂ ਨੇ ਉਦੋਂ ਜਦੋਂ ਅਸੀਂ ਇਕੱਠੇ ਹੁੰਦੇ ਸਾਰੇ ਪਿੰਡ, ਕਿਉਂਕਿ ਉਦੋਂ ਪਿੰਡਾਂ ਦੇ 9 ਪਿੰਡ 10 ਪਿੰਡ ਹੁੰਦੇ ਨੇਗੇ ਉਸ ਦੇ ਵਿੱਚ, ਤਾਂ ਉਦੋਂ ਨੂੰ ਜਦੋਂ ਮੈਂ ਹੁਣ ਐਨਾਲਾਈਜ਼ ਕਰਦਾ ਤਾਂ ਉਸ ਉਹ ਵਾਕਈ ਫਰਕ ਲੱਗਦਾ। ਤੁਹਾਨੂੰ ਲੱਗਦਾ ਸੀ ਕਿ ਯਾਰ ਇਹ ਮੇਰਾ ਗਾ, ਉਹ ਜਿਹੜਾ ਨੈਕਸਟ ਇੱਕ ਖੇਤ ਸਾਂਝੇ ਨੇ ਪਰ ਉਹ ਪਿੰਡ ਦੇ ਨਾਲ ਪੱਗ ਨਹੀਂ ਵੱਟੀ ਹੋਈ, ਉੱਥੇ ਤੁਹਾਨੂੰ ਲੱਗਦੀ ਨਹੀਂ ਸੀ ਉਨੀ ਸਾਂਝ ਜਿਹੜੀ ਉੱਥੇ ਲੱਗਦੀ। ਹਾਏ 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 ਕੀ ਬਾਤ ਹੈ। ਤਾਂ ਚੀਜ਼ ਸੀ ਕਿਤੇ ਮਤਲਬ ਉਸ ਰਿਸ਼ਤੇ ਦੇ ਵਿੱਚ ਕੋਈ ਹੈ ਕੁਛ ਹੈ ਜਿਹੜਾ ਅਸੀਂ ਉਦੋਂ ਹੀ ਮਹਿਸੂਸ ਕਰ ਸਕਦੇ ਹਾਂ ਜਦੋਂ ਤੁਸੀਂ ਉਸ ਰਿਸ਼ਤੇ ਦੇ ਵਿੱਚ ਬੱਝ ਜਾਂਦੇ ਹੋ ਜੀ।
दोस्ती तो वाकई मतलब ये सिरा मेरे ख्याल दे जी बिल्कुल वक् जी वक् बिल्कुल, असी भरा गल्लां करांगे, होर भी सानूं ब्रेक लैनी पैणी है जी, एक गल्लां ब्रेक अगे लंघी है ते और गल्लां दा फ्लो बहुत वधिया बणिया सी, पर मैं माफ़ी चाहुंदा, ब्रेक तां जिहड़ी आ उह सानूं लैनी पैगी जी। तुसीं इस तरह नाल जुड़े रहो, साडे दर्शक जिहड़े ने ਉਹ ਵੀ ਇਸੇ ਤਰ੍ਹਾਂ ਨਾਲ ਜੁੜੋ ਜੀ। ਗੱਲ ਅਸੀਂ ਅੱਜ ਕਰਨੀ ਆ ਪੱਗਵੱਟ ਭਰਾ ਜਿਹੜੇ ਪਿੰਡਾਂ 'ਚ ਕੀ ਹੁੰਦਾ ਸੀ ਅਤੇ ਉਹਦੀ ਕੀ ਅਹਿਮੀਅਤ ਉਸ ਸਮੇਂ ਹੁੰਦੀ ਸੀ, ਜਾਂ ਦੋਸਤੀ ਦੀ ਗੱਲ ਕਰ ਲਈਏ ਤਾਂ ਦੋਸਤੀ ਉਸ ਸਮੇਂ ਦੀ ਕੀ ਸੀ ਅਤੇ ਅੱਜ ਦੀ ਦੋਸਤੀ ਕੀ ਹੈ, ਕਿੱਥੇ ਖੜ੍ਹੇ ਹਾਂ ਅਸੀਂ ਇਸ ਮਾਮਲੇ ਦੇ ਵਿੱਚ, ਹਾਲਾਂਕਿ ਦੋਸਤੀ ਇੱਕ ਬਹੁਤ ਪਵਿੱਤਰ ਨਾਮ ਹੈ ਅਤੇ ਪਵਿੱਤਰ ਇਹ ਰਿਸ਼ਤਾ ਹੈਗਾ। ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਥੋੜ੍ਹੀ ਦੇਰ ਵਾਸਤੇ ਰੌਬੀ ਬੈਨੀਪਾਲ ਸਾਹਿਬ ਨਾਲ ਗੱਲ ਕਰਾਂਗੇ ਅਤੇ ਤੁਸੀਂ ਵੀ ਨਾਲ ਕਾਲ ਕਰਕੇ ਕੋਈ ਇਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਹੋ, ਆਸਟ੍ਰੇਲੀਆ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ, ਕੋਈ ਸਵਾਲ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਅਤੇ ਕਾਲ ਕਰਕੇ ਸਵਾਲ ਵਿੱਚ ਵੀ ਕਰ ਸਕਦੇ ਹੋ, ਅਸੀਂ ਕਾਲਾਂ ਵਿੱਚ ਵੀ ਲੈ ਲਾਂਗੇ ਗੱਲ ਕਰਦੇ ਕਰਦੇ, ਨਹੀਂ ਤਾਂ ਫਿਰ ਅਗਲੇ ਸੈਗਮੈਂਟ ਤੋਂ ਬਾਅਦ ਫਿਰ ਸਿੱਧਾ ਕਾਲਾਂ ਹੀ ਚੱਲਣੀਆਂ ਕੱਲੀਆਂ ਅਤੇ ਆਪਾਂ ਹੀ ਆਮਣੇ ਸਾਹਮਣੇ ਹੋਣਾ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਰੌਬੀ ਬੈਨੀਵਾਲ ਸਾਹਿਬ ਸਾਡੇ ਨਾਲ ਜੁੜੇ ਨੇ ਔਰ ਕਮਾਲ ਦੀ ਗੱਲ ਇਹ ਹੁੰਦੀ ਵੀ ਜਦੋਂ ਮੈਂ ਇੱਥੋਂ ਪੈਸੀਫਿਕ ਟਾਈਮ 7:30 ਪ੍ਰੋਗਰਾਮ ਸ਼ੁਰੂ ਕਰਦਾ ਅਤੇ ਉਦੋਂ ਬਾਅਦ 8:30 ਦਾ ਪਤਾ ਹੀ ਨਹੀਂ ਲੱਗਦਾ ਵੀ ਕਦੋਂ 8:30 ਵੱਜ ਗਏ। ਚਲੋ ਤੁਹਾਡਾ ਪਿਆਰ ਆ ਬਹੁਤ ਜ਼ਿਆਦਾ, ਤੁਹਾਡਾ ਆਸ਼ੀਰਵਾਦ ਆ, ਇਸ ਕਰਕੇ ਪ੍ਰੋਗਰਾਮ ਦੇ ਟਾਈਮ ਦਾ ਪਤਾ ਨਹੀਂ ਲੱਗਦਾ। ਚੰਗਾ ਟਾਈਮ ਜਿਹੜਾ ਸਿਆਣੇ ਕਹਿੰਦੇ ਆ ਉਹ ਫਟਾਫਟ ਲੰਘ ਜਾਂਦਾ। ਗੱਲ ਅਸੀਂ ਕਰ ਰਹੇ ਹਾਂ ਦੋਸਤੀ ਦੀ, ਦੋਸਤੀ ਦਾ ਅਸੀਂ ਜ਼ਰੂਰ ਵਿਸ਼ਾ ਰੱਖਣਾ ਚਾਹਾਂਗੇ ਸਾਡੇ ਦਰਸ਼ਕਾਂ ਸਾਹਮਣੇ, ਦੋਸਤੀ ਇੱਕ ਪਹਿਲੇ ਸਮੇਂ ਤੋਂ ਹੁਣ ਦੇ ਸਮੇਂ ਦੀ ਕੀ ਫਰਕ ਆ, ਅਤੇ ਇੱਕ ਸਾਡਾ ਸਮਾਜ ਜਿਹੜਾ ਉਹ ਮੇਲ ਫੀਮੇਲ ਦੀ ਜਿਹੜੀ ਦੋਸਤੀ ਆ ਉਹਨੂੰ ਪ੍ਰਵਾਨ ਕਿਉਂ ਨਹੀਂ ਕਰਦਾ। ਰੌਬੀ ਬੈਨੀਪਾਲ ਸਾਹਿਬ ਨਾਲ ਜੁੜਦੇ ਜੀ, ਰੌਬੀ ਜੀ ਜੀ ਅਤੇ ਹਾਂਜੀ, ਅਸੀਂ ਪੱਗਵੱਟ ਭਰਾ ਦੀ ਗੱਲ ਕਰ ਰਹੇ ਸੀਗੇ ਪਹਿਲਾਂ, ਔਰ ਪੱਗਵੱਟ ਭਰਾ ਜਿਹੜਾ ਹੈਗਾ ਸੀ ਉਦੋਂ ਬਾਅਦ ਜਾਨ ਕਹਿੰਦੇ ਚੱਲ ਜਾਂਦੀ ਸੀਗੀ। ਚਲੋ ਇੱਕ ਅੱਧਾ ਕੇਸ ਕੋਈ ਹੋ ਜਾਂਦਾ ਹੋਏਗਾ ਕਿਸੇ ਨਾ ਕਿਸੇ ਘਰ ਕੇ ਜਿਹੜਾ ਨਹੀਂ ਨਿਭਾਉਂਦੇ ਹੋਣਗੇ, ਅਤੇ ਉਹ ਦੋਸਤੀ ਦਾ ਇੱਕ ਉੱਪਰਲਾ ਰੂਪ ਸੀ ਹੈ ਨਾ ਕਹਿ ਸਕਦੇ ਅਸੀਂ ਜੀ। ਚੁੱਲ੍ਹਾ ਸੇਕਣ ਵਾਲੀ ਗੱਲ ਹੋ ਜਾਂਦੀ ਸੀ ਜੇ ਕਿਤੇ ਨਹੀਂ ਵੀ ਨਿਭਾਈ ਜਾਂਦੀ ਸੀ। ਪਿੰਡਾਂ ਦੇ ਵਿੱਚ ਕਹਿੰਦੇ ਆ ਚੁੱਲ੍ਹਾ ਸੇਕ ਦਿੱਤਾ ਉਹਦਾ, ਜਾਂ ਉਹਦਾ ਉਸਨੂੰ ਜਿਹੜਾ ਐਸੋਲੇਟ ਕਰ ਦਿੱਤਾ ਜਾਂਦਾ ਸੀ ਕਮਿਊਨਿਟੀ ਦੇ ਵਿੱਚੋਂ। ਚੁੱਲ੍ਹਾ ਸੇਕ ਮਤਲਬ ਕਿ ਉਹਦਾ ਬਾਈਕਾਟ, ਜਿਵੇਂ ਅਸੀਂ ਕਹਿੰਦੇ ਸੋਸ਼ਲ ਬਾਈਕਾਟ ਅਸੀਂ ਕਹਿ ਲਈਏ ਸਿੱਧੇ ਸ਼ਬਦਾਂ ਦੇ ਵਿੱਚ, ਤਾਂ ਇੱਕ ਇੱਜ਼ਤ ਜਾਂ ਇੱਕ ਤੁਹਾਡਾ ਜਿਹੜਾ ਕਰੈਕਟਰ ਕਰੈਕਟਰ ਦਾ ਇੱਕ ਪਾਰਟ ਮੰਨਿਆ ਜਾਂਦਾ ਸੀਗਾ ਕਿ ਜੇ ਇਸ ਬੰਦੇ ਨੇ ਉੱਥੇ ਨਹੀਂ ਨਿਭਾਇਆ। ਪਰ ਉਸ ਤੋਂ ਬਾਅਦ ਜੇ ਅਸੀਂ ਇੱਕ ਜਨਰਲ ਜਿਹੜੀ ਦੋਸਤੀ ਦੀ ਗੱਲ ਕਰੀਏ, ਜਿਹੜੀ ਅਸੀਂ ਹੰਢਾਈ ਆ, ਜਿਹੜੀ ਮੇਰੀ ਆਪਣੀ ਪਰਸਨੈਲਿਟੀ ਦੀ ਡਿਵੈਲਪਮੈਂਟ ਦੇ ਵਿੱਚ 80% ਜਿੰਨੀ ਵੀ ਹੈ ਉਹ ਦੋਸਤਾਂ ਦਾ ਹਿੱਸਾ। ਔਰ ਮੈਨੂੰ ਲੱਗਦਾ ਵੀ ਬਹੁਤਿਆਂ ਦੀ ਪਰਸਨੈਲਿਟੀ ਦੀ ਡਿਵੈਲਪਮੈਂਟ ਵਿੱਚ ਉਹਨਾਂ ਦੇ ਦੋਸਤਾਂ ਦਾ ਸਭ ਤੋਂ ਜ਼ਿਆਦਾ ਹਿੱਸਾ ਹੁੰਦਾ ਜੀ। ਸੋ ਜੇ ਤੁਸੀਂ ਆਪਣੇ ਬੱਚੇ ਨੂੰ ਜਾਂ ਤੁਸੀਂ ਆਪਣੇ ਆਪ ਨੂੰ ਚੇਂਜ ਕਰਨਾ ਚਾਹੁੰਦੇ ਹੋ ਜਾਂ ਕਿਸੇ ਹੋਰ ਤਰ੍ਹਾਂ ਤਰੀਕੇ ਨਾਲ ਦੇਖਦੇ ਹੋ, ਤਾਂ ਉਦਾਂ ਦੇ ਫਰੈਂਡ ਸਰਕਲ ਦੇ ਵਿੱਚ ਤੁਸੀਂ ਜੇ ਉਸਨੂੰ ਲੈ ਜਾਓਗੇ ਤਾਂ ਉਹ ਤੁਹਾਨੂੰ ਚੇਂਜ ਕਰਨਗੇ ਹੀ ਕਰਨਗੇ, ਉਹਨਾਂ ਦਾ ਅਸਰ ਤੁਹਾਡੀ ਪਰਸਨੈਲਿਟੀ ਦੇ ਉੱਪਰ ਹੋਏਗੀ ਹੋਏਗਾ। ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸੀ ਕਿਸੇ ਯੰਗ ਏਜ ਦੇ ਬੱਚੇ ਦੇ ਨਾਲ, ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਦੋਸਤੀ ਉਹਨਾਂ ਦੀ ਨਜ਼ਰ ਦੇ ਵਿੱਚ ਕੀ ਆ, ਕਿ ਉਹ ਦੋਸਤੀ ਕਿੱਦਾਂ ਦੇਖਦੇ ਨੇ। ਤੇ ਉਹ ਕਹਿੰਦੇ ਕਿ ਵੀ ਮੇਰਾ ਤਾਂ ਜੀ ਐਕਸਪੀਰੀਅੰਸ ਬਾਹਲਾ ਵਧੀਆ ਰਿਹਾ ਨੀ ਦੋਸਤੀ ਦੇ ਮਾਮਲੇ ਦੇ ਵਿੱਚ। ਮੈਂ ਪੁੱਛਿਆ ਵੀ ਕਿਉਂ, ਕਹਿੰਦੇ ਜੀ ਮੈਂ ਜਿਹਨੂੰ ਵੀ ਕੋਈ ਕੰਮ ਕਿਹਾ ਮੇਰੇ ਕੰਮ ਨੀ ਆਏ। ਅੱਛਾ, ਤੇ ਉਹਦੀ ਦੋਸਤੀ ਕੰਮ ਤੱਕ ਹੀ ਸੀ, ਉਹਦੇ ਕੰਮ ਤੱਕ ਸੀ। ਸੋ ਦੇਖੋ ਜੀ, ਮਤਲਬ ਸਮੇਂ ਦੇ ਹਿਸਾਬ ਦੇ ਨਾਲ ਦੋਸਤੀ ਇੱਕ ਪੱਗਵੱਟ ਭਰਾ ਤੋਂ ਸ਼ੁਰੂ ਹੁੰਦੀ ਆ, ਉਸ ਤੋਂ ਬਾਅਦ ਅਗਲਾ ਦੌਰ ਆਉਂਦਾ ਜਿੱਥੇ ਦੋਸਤੀ ਦੇ ਵਿੱਚ ਕੋਈ ਮਤਲਬ ਨਹੀਂ ਹੈ, ਜਿੱਥੇ ਦੋਸਤੀ ਦੇ ਵਿੱਚ ਕੋਈ ਸਵਾਰਥ ਨਹੀਂ ਹੈ। ਉਸ ਤੋਂ ਬਾਅਦ ਅੱਜ ਦੀ ਦੋਸਤੀ ਆ ਜਿੱਥੇ ਜਿਸ ਨੂੰ ਕਮਰਸ਼ਲਾਈਜ਼ ਹੋ ਗਿਆ, ਜਿਸ ਦੇ ਵਿੱਚ ਕਾਰਡ ਦੇਣਾ ਬਹੁਤ ਜ਼ਰੂਰੀ ਹੋ ਗਿਆ, ਜਿਸ ਦੇ ਵਿੱਚ ਇੱਕ ਦੂਜੇ ਦੇ ਨੂੰ ਲਾਈਕ, ਉਹਨਾਂ ਦੇ ਕਮੈਂਟਸ ਕਰਨਾ ਜਾਂ ਲਾਈਕ ਕਰਨਾ ਸੋਸ਼ਲ ਮੀਡੀਆ 'ਤੇ ਉਹ ਜ਼ਰੂਰੀ ਹੋ ਗਿਆ, ਬਟ ਜਦੋਂ ਮਤਲਬ ਦੀ ਗੱਲ ਹੋ ਸਕਦਾ ਤੁਸੀਂ ਸਟੈਪ ਆਊਟ ਕਰ ਜਾਈਏ। ਸੋ ਦੋਸਤੀ ਮੈਨੂੰ ਇਹ ਲੱਗਦਾ ਕਿ ਜਿਹੜੀਆਂ ਮਟੀਰੀਅਲਿਸਟਿਕ ਨੀਡਸ ਨੇ ਸਾਡੀਆਂ, ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ, ਉਹਨਾਂ ਤੋਂ ਪਰੇ ਆ, ਇਹ ਜ਼ਿਆਦਾ ਇਮੋਸ਼ਨਲ ਬੈਂਕਿੰਗ ਦੀ ਚੀਜ਼ ਆ ਕਿ ਤੁਸੀਂ ਦੋਸਤ ਇੱਕ ਇਹੋ ਜਿਹਾ ਬੰਦਾ ਹੁੰਦਾ, ਤੁਸੀਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਦੀ ਪਾਰਟਨਰ ਨਾਲ ਨਹੀਂ ਕਰ ਸਕਦੇ, ਬਹੁਤ ਸਾਰੀਆਂ ਗੱਲਾਂ ਤੁਸੀਂ ਆਪਣੇ ਮਾਂ ਪਿਓ ਨਾਲ ਨਹੀਂ ਕਰ ਸਕਦੇ, ਬਹੁਤ ਸਾਰੀਆਂ ਗੱਲਾਂ ਤੁਸੀਂ ਆਪਣੇ ਬੱਚਿਆਂ ਨਾਲ ਨਹੀਂ ਕਰ ਸਕਦੇ। ਦੋਸਤ ਇੱਕ ਇਹੋ ਜਿਹਾ ਰਿਸ਼ਤਾ ਜਿਹਦੇ ਵਿੱਚ ਤੁਸੀਂ ਸਭ ਕੁਛ ਹਰ ਤਰ੍ਹਾਂ ਦੀ ਗੱਲ ਕਰ ਸਕਦੇ ਹੋ, ਔਰ ਉਹ ਸਟ੍ਰੇਟ ਫਾਰਵਰਡ ਤੁਹਾਨੂੰ ਦੱਸ ਵੀ ਦਿੰਦਾ, ਜਿਹੜਾ ਸੱਚਾ ਦੋਸਤ ਹੋਊਗਾ ਤੁਹਾਨੂੰ ਦੱਸੂਗਾ ਕਿ ਇੱਥੇ ਤੂੰ ਰਾਈਟ ਆ, ਇੱਥੇ ਤੂੰ ਰੋਂਗ ਆ, ਤੇ ਇਹ ਤਰੀਕੇ ਨਾਲ ਕਰ। ਤੇ ਦੋਸਤੀ ਤਾਂ ਮਤਲਬ ਜਿਹਦੇ ਕੋਲ ਚੰਗੇ ਦੋਸਤ ਨੇ, ਮੈਨੂੰ ਲੱਗਦਾ ਉਹਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਹੈ। ਹਾਂਜੀ, ਉਹ ਕਹਿੰਦੇ ਨਾ ਕਿਸੇ ਨੇ ਪੁੱਛਿਆ ਵੀ ਦੋਸਤ ਦਾ ਕੀ ਮਤਲਬ ਹੁੰਦਾ, ਕਹਿੰਦਾ ਦੋਸਤ ਦਾ ਮਤਲਬ ਹੀ ਇਹ ਹੁੰਦਾ ਜਿਹਦਾ ਕੋਈ ਮਤਲਬ ਨਾ ਹੋਵੇ, ਉਹ ਦੋਸਤ ਹੁੰਦਾ ਹੈ ਅੱਜ ਕੱਲ੍ਹ ਦੋਸਤੀ। ਅੱਛਾ ਰੌਬੀ ਜੀ, ਇੱਕ ਅੱਧੀ ਕਾਲ ਵੀ ਲੈ ਲੈਂਦੇ ਹਾਂ, ਮਤਲਬ ਦੋਸਤੀ ਦੀ ਅਗਰ ਗੱਲ ਅਸੀਂ ਪਾਸੇ ਵੀ ਰੱਖ ਦਈਏ, ਤਾਂ ਜਿਹੜੀਆਂ ਸਾਡੀਆਂ ਰਿਸ਼ਤੇਦਾਰੀਆਂ ਨੇ, ਸਾਡੇ ਰਿਸ਼ਤੇ ਨਾਤੇ ਨੇ ਸਹੀ ਮਹਿਨਿਆਂ ਦੇ ਵਿੱਚ,
वो भी तो लगता नहीं अजकल कि पूरी दुनिया चो भी एक कमर्शलाइज टाइप ही हो गया भी जितों तक मतलब है उत्थों तक ही साड़ी रिश्तेदारियां जिहड़ियां हैगियां उत्थों तक ही निभाउणे आ। नहीं पहले समय दे विच व्याहां दे विच इन्ने इन्ने दिन जांदे सीगे किन्ने किन्ने दिन जा के रहिंदे सीगे। हुण पहली गल कितें जांदे पांच चार दिन बंदा जिहदे जांदे आ ते उह पहलां बड़ा औखा औखा जिहा महसूस करदा दिहाड़ी डंग तां करदा सी बस उह तों मुड़ के उन्हों भी औखा लगन लग पैंदा जिहड़ा जाण वाला बंदा उह भी उत्थे जा के टाइट महसूस करन लग पैंदा। तो ये चीज़ा जिहड़ियां इह भी लगदा नहीं साडे रिश्ते नातियां दे उपर भी हावी हो रहियां ने चीज़ां कमर्शलाइज हावी हो रहा बहुत ज़्यादा जी। कारपोरेट वर्ल्ड बहुत ज़्यादा जो समाजवाद तो जो पूंजीवाद वल की गल सी गल करते हैं वो इदा घटनावां होनी ही होनी है जी आने वाले समय के। और एक गल होर मैं इतने अपने दर्शकों सारियां नूं कहना चाहूँगा कि असी कह दें कि यार इह मेरा काम नहीं, असल च जॉइंट एफर्ट आ, इह कम्युनिटी का काम आ। इह तुसीं अपने घर च कर रहे हो, मान लो मेरे एक रिश्तेदार ने, तीजी लेयर दे रिश्तेदार ने, मेरे अपने पेरेंट्स उन्हां दे कहां रिश्तेदार ने, मैं उन्हां नूं उन्हां नूं जिहड़े खुशी जां गमी दे उप्पर उन्हां नूं मिलदा गिलदा गा तां उह तां ही आ कि जे सारे उदां एफर्ट कर रहे तां उह एनवायरमेंट बिल्ड होऊगा। फिर असीं उस दौर दे विच जावांगे जिस दौर नूं असीं याद करदे आ कि कोठियां ते पए एक दूजे नाल गल्लां करदे हुंदे सी कि ਉਹ ਰਿਸ਼ਤੇ ਦੇਖੋ ਜੱਗੀ ਜੀ ਤੁਹਾਡੇ ਮੈਂ ਉਹ ਹੰਡਾਇਆ ਸਮਾਂ ਮਤਲਬ ਚੌਥੇ ਕੋਠੇ ਤੇ ਉੱਪਰ ਪਿਆ ਬੰਦਾ ਮੇਰੇ ਨਾਲ ਗੱਲਾਂ ਕਰ ਰਿਹਾ, ਪਿਛਲੇ ਦੋ ਪਿਆਂ ਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਵੀ ਖੁਸ਼ ਨੇ ਤੇ ਅੱਜ ਕਰ ਲਓ ਗੱਲ ਤੁਸੀਂ, ਮਤਲਬ ਕਹਿੰਦੇ ਜੀ ਤੁਸੀਂ ਸ਼ੋਰ ਸ਼ਰਾਬਾ ਪਾਉਣ ਲੱਗੇ ਹੋ। ਅੱਛਾ ਘਰੇ ਘਰ ਦੀ ਗੱਲ ਕਰ ਲਈਏ, ਪਿੰਡਾਂ 'ਚ ਪ੍ਰਾਹੁਣਾ ਜਦੋਂ ਕੋਈ ਆਉਂਦਾ ਸੀ ਉਹ ਰਾਤ ਨੂੰ ਸਰਦੀਆਂ ਨੂੰ ਚੁੱਲ੍ਹੇ ਮੂਹਰੇ ਬੈਠੇ ਬੈਠੇ ਰਾਤ ਦੇ 2-3 ਵਜ ਜਾਂਦੇ ਪਤਾ ਨਹੀਂ ਲੱਗਦਾ ਸੀ, ਪਤਾ ਨਹੀਂ ਲੱਗਦਾ ਸੀਗਾ। ਔਰ ਉਹ ਪਿੰਡ ਦਾ ਪ੍ਰਾਹੁਣਾ ਇੱਕ ਘਰ ਦਾ ਪ੍ਰਾਹੁਣਾ ਨਹੀਂ ਸੀ, ਉਹ ਸਾਰਿਆਂ ਦੀ ਹੁੰਦਾ ਸੀਗਾ। ਮਤਲਬ ਮੈਨੂੰ ਆਪਦੇ ਫਾਦਰ ਸਾਹਿਬ ਦਾ ਪਤਾ ਕਿ ਉਹ ਦਾਰੂ ਪੀ ਕੇ ਪੈਗ ਲਾ ਕੇ ਤੇ ਮਤਲਬ ਲੱਗੇ ਹੁੰਦੇ ਸੀਗੇ, ਖਿਲਾਰਨ ਲੱਗੇ ਹੁੰਦੇ ਸੀ ਬੱਸ ਸਟਾਪ ਤੋਂ ਘਰ ਤੱਕ, ਤੇ ਸਾਰੇ ਉਹਨੂੰ ਉਸੇ ਰਿਸਪੈਕਟ ਨਾਲ ਹੀ ਲੈਂਦੇ ਸੀ। ਅੱਜ ਦੀ ਡੇਟ ਦੇ ਵਿੱਚ ਪੋਸੀਬਲ ਹੀ ਨਹੀਂ ਇਦਾਂ ਦੀਆਂ ਗੱਲਾਂ ਜੀ। ਉਹ ਪਿਆਰ ਸੀਗਾ, ਮਤਲਬ ਉਹ ਪਿਆਰ ਸੀਗਾ ਕਿ ਸਾਡਾ ਪ੍ਰਾਹੁਣਾ। ਬਿਲਕੁਲ ਜੀ, ਕਾਲ ਲੈ ਲੈਣੇ ਕਦੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਮਨਜੀਤ ਸਿੰਘ ਜੀ। ਬਾਅਦ ਇੰਨੀ ਗੱਲ ਵੱਧ ਗਈ ਕੀਤਾ ਇੱਕ ਦੂਜੇ ਨਾਲ ਪੱਗ ਪਟਾ ਲਏ। ਅੱਛਾ ਜੀ, ਤੇ ਅਸੀਂ ਉਹਨੂੰ ਬਾਅਦ ਚ ਛੇੜੀਏ ਜਿਹੜਾ ਚਾਚਾ ਤੇਰੀ ਦਾ ਪੱਗ ਪੁਰਾਣੀ ਜੀ ਸੀ ਜੀ ਗੜਬੜ ਸੀਗੀ ਕਾਫੀ ਟਾਈਮ ਮੈਂ ਦਾਨ ਕੀ ਆਈ ਜਾਣਾ ਤੇ ਮੈਂ ਕਿਹਾ ਤੂੰ ਘਰੋਂ ਪਿੰਡ ਨੀ ਆਉਣਾ, ਕਹਿੰਦਾ ਹਾਂ ਮੇਰਾ ਇੱਥੇ ਹੀ ਸਰਦਾ, ਇੱਥੇ ਸਾਰਾ ਕੁਛ ਠੀਕ ਆ। ਅੱਛਾ, ਤੇ ਉਹਨੂੰ ਮੇਰਾ ਖਿਆਲ ਕਾਫੀ ਜ਼ਿੰਦਗੀ ਉੱਤੇ ਵਿੱਚ ਸਾਡੇ ਵੇਲੇ ਉਹ ਨਾਨਕੀ ਗੁਜ਼ਾਰ ਗਿਆ, ਉਦੋਂ ਰੇਲਾ ਇੱਥੇ ਇੰਨੇ ਅਰਸਾ ਚੱਲਦਾ ਸੀ ਜੇ ਪੱਗ ਪਟਾ ਲਈ ਇੱਕ ਦੂਜੇ ਦੇ ਜਾਣ ਦੇਣ ਲਈ ਤਿਆਰ ਹੋਏ। ਆ ਬਿਲਕੁਲ ਜੀ, ਇਹਦੇ 'ਚ ਮੇਰੇ ਖਿਆਲ ਬਕਾਇਦਾ ਮਨਜੀਤ ਸਿੰਘ ਦੀ ਰਸਮ ਹੁੰਦੀ ਸੀ ਕੋਈ ਨਾ ਕੋਈ, ਇਕੱਲੀ ਇਹ ਨਹੀਂ ਸੀ ਪੱਗ ਇੱਕ ਦੂਜੇ ਨੇ ਵਟਾ ਲਈ, ਬਕਾਇਦਾ ਪ੍ਰੋਪਰ ਮੇਰੇ ਖਿਆਲ ਸ਼ਾਇਦ ਖਾਣਾ ਖੁਣਾ ਵੰਡਦੇ, ਪ੍ਰਸ਼ਾਦ ਵੀ ਸ਼ਾਇਦ ਵੰਡਦੇ ਸੀ, ਕੁਛ ਇਹੋ ਜਿਹਾ ਹੁੰਦਾ ਸੀ। ਚਲੋ ਮਨਜੀਤ ਸਿੰਘ ਜੀ, ਗੱਲਬਾਤ ਕਰਦੇ ਹਾਂ, ਚਲੋ ਅੱਜ ਕੱਲ੍ਹ ਦੀ ਦੋਸਤੀ ਬਾਰੇ ਵੀ ਗੱਲ ਕਰਦੇ ਹਾਂ ਦੁਬਾਰਾ, ਫਿਰ ਤੁਸੀਂ ਕਾਲ ਕਰ ਲਓ ਵਿੱਚੋਂ ਫਿਰ। ਠੀਕ ਹੈ ਜੀ। ਹਾਂਜੀ ਰੋਬੀ ਜੀ, ਸਾਡੇ ਦਰਸ਼ਕ ਇੱਥੇ ਬਹੁਤ ਜੁੜਦੇ ਨੇ, ਕਈ ਵਾਰ ਆਸਟ੍ਰੇਲੀਆ ਤੋਂ ਵੀ ਕਾਲ ਆ ਜਾਂਦੀ ਕੋਈ ਨਾ ਕੋਈ, ਕਈ ਵਾਰ ਇਸ ਸਮੇਂ ਦੇਖਦੇ ਨੇ ਜਿਹੜੇ ਕੋਈ ਬਾਈ ਚਾਂਸ ਦੇਖਦੇ ਹੁੰਦੇ ਅਤੇ ਉਹਨਾਂ ਦੀ ਕਾਲ ਸਾਨੂੰ ਆ ਜਾਂਦੀ ਹੈਗੀ। ਅਤੇ ਅੱਛਾ, ਅਸੀਂ ਜਿਹੜੀ ਦੋਸਤੀ ਦੀ ਗੱਲ ਕਰਦੇ ਸੀ ਅਤੇ ਕਿਵੇਂ ਕਿਸ ਨਜ਼ਰ ਨਾਲ ਦੇਖਦੇ ਜੀ ਅਸੀਂ ਅੱਜ ਕੱਲ੍ਹ ਦੀ ਦੋਸਤੀ ਨੂੰ, ਇੱਕ ਅਤੇ ਦੂਜਾ ਸਵਾਲ ਇਹ ਹੈ ਵੀ ਅਸੀਂ ਮੇਲ ਫੀਮੇਲ ਦੀ ਦੋਸਤੀ ਨੂੰ ਕਿੰਨਾ ਕੁ ਅਕਸੈਪਟ ਕਰਦੇ ਹਾਂ। ਮੇਲ ਫੀਮੇਲ ਦੀ ਦੋਸਤੀ ਦੀ ਜਦੋਂ ਇੱਕ ਬੜਾ ਸੰਜੀਦਾ ਸਬਜੈਕਟ ਵੀ ਹੈ ਵਿਸ਼ਾ, ਜਿਸ ਦੇ ਉੱਪਰ ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਥੋੜੀ ਬਹੁਤੀ ਗੱਲਬਾਤ ਕੀਤੀ ਆ ਕਿ ਇੱਕ ਪਰਸਨੈਲਿਟੀ ਹੈ ਜਿਹੜੀ ਇੱਕ ਪਰਿਵਾਰ ਦੇ ਵਿੱਚ ਡਿਵੈਲਪ ਹੋ ਕੇ ਵੱਡਾ ਹੋ ਕੇ ਬੱਚਾ ਆਇਆ, ਇੱਕ ਤਾਂ ਉਹ ਜੈਨੈਟਿਕਲੀ ਉਹਨਾਂ ਵਰਗਾ ਤੇ ਦੂਜਾ ਉਸ ਮਾਹੌਲ 'ਚ ਪਲਿਆ, ਦੂਜੇ ਪਾਸੇ ਇੱਕ ਬੱਚਾ ਦੂਸਰੇ ਪਾਸੇ ਦੂਸਰੇ ਪਰਿਵਾਰ 'ਚ ਵੱਡਾ ਹੋਇਆ, ਤਾਂ ਉਹਨਾਂ ਦੀਆਂ ਸਾਰੀਆਂ ਕਹਿੰਦੇ ਨਹੀਂ ਹੁੰਦੇ ਕਿ 36 ਗੁਣ ਨਹੀਂ ਮਿਲਣਗੇ, ਯੂਨੋ
ਤਾਂ ਹੋ ਸਕਦਾ ਉਹ ਚੰਗੇ ਹਸਬੈਂਡ ਵਾਈਫ ਹੋਣ ਪਰ ਉਹ ਹੋ ਸਕਦਾ ਚੰਗੇ ਦੋਸਤ ਨਾ ਹੋਣ। ਤਾਂ ਸਾਨੂੰ ਇੱਕ ਚੰਗੀ ਗੱਡੀ ਅੱਗੇ ਵਧਾਉਣ ਵਾਸਤੇ ਪਰਿਵਾਰ ਦੀ ਤਾਂ ਉੱਥੇ ਥੋੜ੍ਹੀ ਬਹੁਤੀ ਜੇ ਅਸੀਂ ਉਹ ਫੁਲਫਿਲ ਨਹੀਂ ਕਰ ਰਹੇ ਤਾਂ ਸਾਨੂੰ ਸਪੇਸ ਦੇਣੀ ਚਾਹੀਦੀ ਆਪਣੇ ਪਾਰਟਨਰ ਨੂੰ ਕਿ ਕਿਉਂਕਿ ਉਹ ਉਹ ਉੱਦਾਂ ਦਾ ਕੰਟੈਂਟ ਤੁਸੀਂ ਉੱਦਾਂ ਦੇ ਬੰਦੇ ਨਾਲ ਹੀ ਸ਼ੇਅਰ ਕਰੋਗੇ। ਔਰ ਜਦੋਂ ਅਸੀਂ ਇੱਕ ਫਿਜ਼ੀਕਲੀ ਕਿਸੇ ਇਨਸਾਨ ਨੂੰ ਦੇਖਦੇ ਹਾਂ ਮੇਲ ਜਾਂ ਫੀਮੇਲ ਦੇ ਰੂਪ ਦੇ ਵਿੱਚ, ਬਟ ਇਨਰ ਸਾਈਡ ਮਾਈਂਡ ਹੈ ਜੋ ਉਹ ਉਹਦੀ ਇੱਕ ਆਪਣੀ ਨੇਚਰ ਆ, ਤਾਂ ਉਹ ਉਹ ਉਹਦੀਆਂ ਅਲੱਗ ਲੇਅਰਸ ਨੇਗੀਆਂ, ਉਹ ਕਿੱਥੇ ਜਾ ਕੇ ਮੇਲ ਦੀ ਮੇਲ ਨਾਲ ਹੀ ਫਿੱਟ ਬੈਠਦੀ ਆ, ਮੇਲ ਦੀ ਫੀਮੇਲ ਨਾਲ ਫਿੱਟ ਬੈਠਦੀ ਆ, ਉਸੇ ਨੂੰ ਅਸੀਂ ਕਹਿੰਦੇ ਹਾਂ ਕਿ ਹਾਂ ਇਹਨਾਂ ਦਾ ਸੋਚਣ ਦਾ ਤਰੀਕਾ ਇੱਕੋ ਜਿਹਾ, ਉਹ ਚੰਗੇ ਦੋਸਤ ਬਣ ਸਕਦੇ ਨੇ। ਤਾਂ ਉਹ ਦੋਸਤੀ ਇੱਕ ਅਲੱਗ ਰਿਸ਼ਤਾ ਹੈਗਾ ਜਿਸ ਨੂੰ ਅਸੀਂ ਦੂਸਰੇ ਜਿਹੜਾ ਵਿਆਹਤਾ ਜੀਵਨ ਹੈਗਾ ਉਹਦੇ ਨਾਲ ਨਹੀਂ ਸਾਨੂੰ ਜੋੜ ਕੇ ਦੇਖਣਾ ਚਾਹੀਦਾ। ਔਰ ਮੇਰੇ ਖਿਆਲ ਵੈਸਟਰਨ ਕਲਚਰ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਨੂੰ ਅੰਡਰਸਟੈਂਡ ਕਰਦੇ ਨੇ, ਸਾਨੂੰ ਅਜੇ ਥੋੜ੍ਹਾ ਟਾਈਮ ਲੱਗਣਾ। ਹਾਂਜੀ, ਅਤੇ ਮਤਲਬ ਆਪਣੇ ਤਾਂ ਇੱਕ ਨਜ਼ਰ ਨਾਲ ਹੀ ਦੇਖਦੇ ਜੀ, ਜੇ ਚਲੋ ਕੋਈ ਵਿਆਹ ਉਹ ਬੰਦਾ ਬੰਦੇ ਦੀ ਕਿਸੇ ਹੋਰ ਲੇਡੀ ਨਾਲ ਦੋਸਤੀ ਹੈ ਤਾਂ ਉਹ ਗਲਤੀ ਹੋਊਗੀ। ਜੇ ਕੋਈ ਲੇਡੀ ਦੀ ਕਿਸੇ ਬੰਦੇ ਨੂੰ ਕਹਿੰਦੇ ਵੀ ਇਹ ਮੇਰਾ ਫਰੈਂਡ ਹੈ ਜੀ, ਕੋਈ ਖੁੱਲ੍ਹ ਕੇ ਗੱਲ ਕਰ ਲੈਂਦੇ ਹੋਊ, ਘਰ ਦੇ ਦੁੱਖ ਸੁੱਖ ਬੋਲ ਲੈਂਦੇ ਹੋਊ, ਕਿਸੇ ਦਾ ਦਿਮਾਗ ਇਹ ਮੰਨਣ ਨੂੰ ਤਿਆਰ ਨਹੀਂ ਵੀ ਇਹ ਬਿਲਕੁਲ ਫੇਅਰ ਹੋਣਗੇ, ਇਹਨਾਂ ਦਾ ਰਿਸ਼ਤਾ ਜਿਹੜਾ ਬਿਲਕੁਲ ਦੋਸਤੀ ਹੋਊਗਾ। ਆਪਣੇ ਦੋਸਤੀ ਦਾ ਮਤਲਬ ਸਿੱਧਾ ਸਿੱਧਾ ਹੀ ਸਮਝਦੇ ਵੀ ਇੱਕ ਦੂਜੇ ਨਾਲ ਸੈਟਿੰਗ ਹੈ ਜੀ, ਕੋਈ ਸੈਟਿੰਗ ਹੈ ਜੀ। ਸੋ ਇਹ ਇਹਦੇ ਤੋਂ ਵੀ ਥੋੜ੍ਹਾ ਉੱਪਰ ਉੱਠਣ ਦੀ ਲੋੜ ਆ। ਅਸੀਂ ਇਹ ਵੀ ਗੱਲ ਪਹਿਲਾਂ ਕੀਤੀ ਸਿੰਗਲ ਮਾਮ ਵਾਲੇ ਦਿਨ, ਉਹ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ ਪ੍ਰੋਮ ਉੱਦਣ, ਅਤੇ ਕਾਫੀ ਜ਼ਿਆਦਾ ਸਾਨੂੰ ਉਹਦੀਆਂ ਕਾਲਾਂ ਵੀ ਆਈਆਂ ਸੀਗੀਆਂ। ਅਤੇ ਅੱਛਾ, ਹੁਣ ਅਸੀਂ ਦੋਸਤੀ ਨੂੰ ਅੱਜ ਕੱਲ੍ਹ ਅਸੀਂ ਕਿਸ ਨਜ਼ਰ ਨਾਲ ਦੇਖਦੇ, ਜਿਹੜੇ ਸਾਡੇ ਬੱਚੇ ਆ ਉਹਨਾਂ ਦੀ ਦੋਸਤੀ ਕਿਹੋ ਜਿਹੀ ਹੋਏਗੀ, ਜਾਂ ਉਹਨਾਂ ਦੇ ਆਉਣ ਵਾਲੇ ਬੱਚਿਆਂ ਦੀ ਦੋਸਤੀ ਕਿਹੋ ਜਿਹੀ ਹੋਏ? ਮਸ਼ੀਨ ਹੁੰਦਾ ਜਾ ਰਿਹਾ ਜੀ ਇਨਸਾਨ, ਸਾਨੂੰ ਇਹ ਮੰਨਣਾ ਪੈਣਾ। ਮੈਂ ਕੱਲ ਹੀ ਰੋਬੋਟ ਦੀ ਸਰਚ ਕਰ ਰਿਹਾ ਸੀਗਾ, 19,000 ਦਾ ਮਿਲ ਜਾਂਦਾ ਜੀ ਜਾਪਾਨ ਦੇ ਵਿੱਚੋਂ। ਅੱਛਾ, ਤੁਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਸਕਦੇ ਹੋ, ਬਾਹਰ ਚ ਖੜ ਕੇ ਵੈਲਕਮ ਵੀ ਕਰੂਗਾ ਜੇ। 19,000 ਦਾ ਅਜੇ ਜਦੋਂ ਕਿ ਉਹ ਕੰਪਨੀ $19 ਕੇ ਰੁਪਈਆ, $19 ਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਉਹ 10-5,000 ਦਾ ਜਦੋਂ ਹੋ ਗਿਆ ਤਾਂ ਆਪਣੇ ਵਾਲਿਆਂ ਨੇ ਤਾਂ ਲਿਆ ਦੇਣੀ ਹੈ ਹਨੇਰੀ ਉਹਨਾਂ ਨੂੰ। ਚਾਈਨਾ ਵਾਲਿਆਂ ਨੇ ਕੱਢ ਦੇਣਾ, ਚਾਈਨਾ ਵਾਲਿਆਂ ਦਾ ਕੱਢ ਦੇਣ, ਮੁੜ ਕੇ 5-5,000 ਦੇ ਵੀ। ਤੇ ਜਦੋਂ ਮਸ਼ੀਨਾਂ ਤੁਹਾਡੇ ਆਲੇ ਦੁਆਲੇ ਘੁੰਮਣ ਲੱਗ ਗਈਆਂ ਤਾਂ ਉਹ ਤੁਹਾਡੇ ਇਮੋਸ਼ਨਸ ਨੂੰ ਸ਼ੇਅਰ ਕਰਨ ਲੱਗ ਗਈਆਂ, ਤਾਂ ਫਿਰ ਇਹ ਜਿਹੜੀਆਂ ਚੀਜ਼ਾਂ ਕਹਾਣੀਆਂ, ਅੱਜ ਘੱਟੋ ਘੱਟ ਸਾਨੂੰ 4 ਸੁਣਨ ਵਾਲੇ ਮੰਨ ਤਾਂ ਰਹੇ ਨੇ ਕਿ ਕਹਾਂ ਇਹ ਹੋ ਸਕਦਾ ਜੀ। ਸੋ ਕੱਲ੍ਹ ਨੂੰ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਕੇ ਉਹਨਾਂ ਨੇ ਮੰਨਣੀ ਨਹੀਂ ਕਿ ਇਹ ਪੋਸੀਬਲ ਹੀ ਸੀ, ਕਦੇ ਇਸ ਤਰ੍ਹਾਂ ਦਾ ਵੀ ਕੁਛ ਹੁੰਦਾ ਸੀ, ਇੱਦਾਂ ਦੀ ਵੀ ਕੋਈ ਦੁਨੀਆ ਸੀ। ਬਿਲਕੁਲ ਬਿਲਕੁਲ, ਅਸੀਂ ਚੱਲੇ ਹਾਂ ਜਿਸ ਪਾਸੇ ਨੂੰ, ਹਿਊਮਨ ਜਿਹੜੀ ਰੇਸ ਆ ਉਹ ਚੱਲੀ ਆ ਜਿੱਧਰ ਨੂੰ, ਉਹ ਬੜੀ ਮਤਲਬ ਅਜੀਬ, ਉਹਨੂੰ ਦੇਖ ਕੇ ਕੰਬਣੀ ਸਿੜਦੀ ਆ। ਇਹ ਜਿਹੜੇ ਇਮੋਸ਼ਨਸ ਨੇ ਕਿ ਉਹ ਬਹੁਤ ਦੂਰ ਰਹਿ ਜਾਂਦੇ ਨੇ। ਤੇ ਕੰਮਾਂ ਕਾਰਾਂ 'ਚ ਦੋ ਬੰਦੇ ਦੇਖੋ ਦੋਸਤ ਆ, ਜੇ ਕੰਮਾਂ ਕਾਰਾਂ 'ਚ ਦੋ ਬੰਦੇ ਦੋਸਤ ਨੇ ਔਰ ਦਿਨ ਰਾਤ ਇਕੱਠੇ ਰਹਿੰਦੇ ਨੇ, ਇੱਕ ਦੂਜੇ ਤੋਂ ਬਿਨਾਂ ਰਹਿ ਨਹੀਂ ਸਕਦੇ ਮਿੰਟ ਵੀ। ਅੱਛਾ, ਕੰਮ ਕਾਰ ਅਲੱਗ ਹੋਏ ਮੰਨ ਲਓ, ਅਤੇ ਉਹ ਪਹਿਲਾਂ 2-4 ਮਹੀਨੇ ਤਾਂ ਪਹਿਲਾਂ ਗੁੰਡਾ 'ਚ ਰਹਿੰਦੇ ਆ, 6 ਮਹੀਨੇ ਬਾਅਦ, ਸਾਲ ਕੁ ਬਾਅਦ ਫਿਰ ਕਦੇ ਕਦੇ ਫੋਨ ਆ ਜਾਂਦਾ ਵੀ ਹੋਰ ਸੁਣਾ ਕੀ ਹਾਲ ਚਾਲ ਆ। ਸੋ ਸਾਡਾ ਇਹੀ ਕੰਮਾਂ ਕਾਰਾਂ ਦੇ ਹਿਸਾਬ ਦੀ ਦੋਸਤੀ ਵਗੈਰਾ ਵੀ ਰਹਿ ਗਈ, ਰਿਸ਼ਤੇਦਾਰੀ ਵੀ ਰਹਿ ਗਈ ਆ। ਸੋ ਰੋਬੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜਦੇ ਹੋ ਔਰ ਬਹੁਤ ਵਧੀਆ ਵਧੀਆ ਗੱਲਾਂ ਸਾਨੂੰ ਦੱਸਦੇ ਹੋ, ਬਹੁਤ ਚੰਗੀਆਂ ਸਾਰਥਕ ਗੱਲਾਂ ਦੱਸਦੇ ਹੋ। ਅਸੀਂ ਉਹਦੀ ਗੱਲ ਵੀ ਥੋੜ੍ਹੀ ਜਿਹੀ ਕਰਨੀ ਚਾਹੁੰਦੇ ਸੀ, ਤੁਹਾਡੀ ਜਿਹੜੀ ਹੋਪ ਸੰਸਥਾ ਹੈਗੀ ਉਹਦੇ 'ਚ ਵੀ ਤੁਸੀਂ ਬਹੁਤ ਚੰਗੇ ਚਮੇ ਕੰਮ ਕਰਨੇ ਚਾਹੁੰਦੇ ਹੋ, ਕਰ ਰਹੇ ਹੋ। ਸੋ ਥੋੜ੍ਹੀ ਜਿਹੀ ਇੱਕ ਅੱਧੇ ਮਿੰਟ 'ਚ ਦੱਸ ਸਕਦੇ ਜਾਣਕਾਰੀ ਕੋਈ ਹੋਪ ਬਾਰੇ? ਬਿਲਕੁਲ, ਸ਼ੁਰੂ ਹੋਇਆ ਸਾਡਾ ਹੋਪ ਦਾ ਜਿਹੜਾ ਪੂਰਾ ਪ੍ਰੋਸੈਸ ਹੈਗਾ, ਸ਼ੁਰੂ ਤੋਂ ਇੱਥੇ ਬਜ਼ੁਰਗਾਂ ਨੂੰ ਸੰਭਾਲਣ ਵਾਸਤੇ ਜਿਹੜੀ ਟ੍ਰੇਨਿੰਗ ਦਿੱਤੀ ਆ, ਦਿੱਤੀ ਜਾਂਦੀ ਆ, ਉਸ ਲਈ ਅਸੀਂ ਤਿਆਰ ਕਰਦੇ ਹਾਂ। ਫਰੇਮ ਇੱਕ ਇਨਸਾਨ ਦਾ ਜਿਹੜਾ ਇੱਕ ਫਰੇਮ ਹੈਗਾ, ਸੋਚ ਕੇ ਆਇਆ ਕਿ ਮੈਂ ਕੰਮ ਕਰਨ ਜਾਣਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਮੋਸ਼ਨ ਪਾ ਦਈਏ ਉੱਥੇ, ਕਨੈਕਟ ਕਰ ਦਈਏ। ਤੁਸੀਂ ਜਾ ਕੇ ਕਿਸੇ ਬਜ਼ੁਰਗ ਨੂੰ ਦੇਖੋ ਤਾਂ ਤੁਸੀਂ, ਤੁਹਾਨੂੰ ਉਸ ਬਜ਼ੁਰਗ ਦੇ ਵਿੱਚੋਂ ਤੁਹਾਨੂੰ ਆਪਣੇ ਦਾਦਾ ਜੀ ਦਿਸਣ, ਤੁਹਾਨੂੰ ਆਪਣੇ ਪੇਰੈਂਟਸ ਦਿਸਣ, ਤਾਂ ਜੋ ਇਮੋਸ਼ਨ ਜਿਹੜਾ ਕਹਿੰਦੇ ਨਹੀਂ ਹੁੰਦੇ ਕਿ ਆਪਣਾ ਸਪਾਈਸਿਸ ਹੈ ਜਿਹੜਾ ਸਾਡੇ ਕਲਚਰ ਦਾ, ਉਹ ਲਾ ਕੇ ਜਦੋਂ ਅਸੀਂ ਤੋਰਦੇ ਹਾਂ ਉਹਨਾਂ ਨੂੰ ਬੱਚਿਆਂ ਨੂੰ ਤਿਆਰ ਕਰਕੇ, ਤਾਂ ਉਹਨਾਂ ਦਾ ਰਿਜ਼ਲਟ ਹੀ ਹੋਰ ਆਉਂਦਾ, ਜਿਹੜਾ ਕਿ ਇੱਥੋਂ ਦੀ ਕਮਿਊਨਿਟੀ ਦੇ ਜਿਹੜੇ ਕਾਲਜਿਸ ਨੇ ਉਹ ਨਹੀਂ ਕਰ ਪਾਉਂਦੇ, ਬਿਕੋਜ਼ ਉਹਨਾਂ ਕੋਲ ਉਹ ਸਪਾਈਸਿਸ ਹੀ ਨਹੀਂ ਹੈ, ਉਹ ਸਾਡੇ ਕੋਲ ਨੇਗੀਆਂ। ਤਾਂ ਉਸ ਕਰਕੇ ਸੁੱਖ ਨਾਲ ਕੰਮ ਵੀ ਵਧੀਆ ਚੱਲ ਰਿਹਾ, ਔਰ ਉਸੇ ਦੀ ਜਿਹੜੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਵੀ ਅਸੀਂ ਉਸਨੂੰ ਐਕਸਟੈਂਡ ਕਰਨ ਦੀ ਪਲਾਨ ਦੇ ਵਿੱਚ ਆ। ਜੀ ਚਲੋ, ਲੰਬੀ ਗੱਲ ਕਰਾਂਗੇ ਜੀ ਇਸ ਟੌਪਿਕ 'ਤੇ ਫਿਰ। ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਮਿਹਰਬਾਨੀ, ਨਾਲ ਦੀ ਨਾਲ ਸਾਡੇ ਕਾਲਾਂ ਵੀ ਜੁੜ ਗਈਆਂ ਨੇ। ਰਵੀ ਸਾਹਿਬ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ। ਅਤੇ ਦਰਸ਼ਕ ਜਿਹੜੇ ਸਾਡੇ ਨੇ ਕਾਲਾਂ ਕਰਕੇ, ਆਪਾਂ ਗੱਲ ਕਰ ਰਹੇ ਜੀ ਇਹ ਦੋਸਤੀ ਅੱਜ ਕੱਲ੍ਹ ਕਿੱਥੇ ਖੜੀ ਹੈ, ਜਾਂ ਅਸੀਂ ਪਹਿਲਾਂ ਦੋਸਤਾਂ ਦੀ ਗੱਲ ਕਰਦੇ, ਅੱਜ ਅਜੇ ਵੀ ਲੋਕ ਹੈਗੇ ਨੇ ਜਿਹੜੇ 60-60, 62-62 ਸਾਲ ਤੋਂ, 65-65 ਸਾਲ ਤੋਂ ਫਰੈਂਡ ਸੀਗੇ, ਅਤੇ ਅੱਜ ਵੀ ਫਰੈਂਡ ਨੇ, ਦੋਸਤ ਨੇ। ਬਹੁਤ ਸਾਰੇ ਲੋਕ ਐਸੇ ਵੀ ਨੇ ਕਿ ਪਹਿਲਾਂ ਪੜ੍ਹਦੇ ਸਮੇਂ ਦੋਸਤ ਸੀ, ਤਾਂ ਅੱਜ ਉਹ ਆਪੋ ਆਪਣੇ ਬੇਸ਼ੱਕ ਜਿੱਥੇ ਮਰਜ਼ੀ ਕੰਮਾਂ ਕਾਰਾਂ 'ਤੇ ਹੈਗੇ ਨੇ, ਫਿਰ ਵੀ ਦੋਸਤ ਨੇ। ਅਤੇ ਕੀ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ ਦੋਸਤੀ ਨੂੰ? ਅੱਜ ਵਰਲਡ ਫਰੈਂਡਸ਼ਿਪ ਡੇ ਜਿਹੜਾ ਹੈਗਾ ਰੱਖਿਆ, ਉਹ ਮੇਰੇ ਖਿਆਲ ਉਹ ਵੈਸੇ ਤਾਂ ਉਦੋਂ
ਕੀਤਾ ਸੀਗਾ, ਇਕੱਠੇ ਕੀਤੇ ਸੀ, ਕੋਈ ਬਿਜ਼ਨਸਮੈਨ ਸੀ, ਉਹਨਾਂ ਆਪਣਾ ਬਿਜ਼ਨਸ ਪ੍ਰਮੋਟ ਕਰਨ ਵਾਸਤੇ ਕਾਰਡ ਜਿਹੇ ਬਣਵਾ ਲਏ ਸੀ, ਜਾਂ ਤੁਸੀਂ ਆਪਣੇ ਦੋਸਤਾਂ ਨੂੰ ਦਿਓ ਉਹ ਸਾਡੇ ਕੋਲ ਇੱਥੇ ਆਉਣ ਅਤੇ ਅਸੀਂ ਮੁੜ ਕੇ ਉਹਨਾਂ ਨੂੰ ਸਸਤੀ ਚੀਜ਼ ਦੇਵਾਂਗੇ ਜਾਂ ਕੁਛ ਕਰਾਂਗੇ। ਉੱਥੋਂ ਗੱਲਬਾਤ ਜਿਹੜੀ ਉਹ ਸ਼ੁਰੂ ਹੋਈ ਸੀ ਮੇਰੇ ਖਿਆਲ 1919 ਦੇ ਵਿੱਚ, ਅਤੇ ਅੱਜ ਲਗਭਗ 100 ਸਾਲ ਬਾਅਦ ਇਹਦਾ ਦਿਹਾੜਾ ਜਿਹੜਾ ਉਹ ਮਨਾਇਆ ਜਾਂਦਾ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਇਸੇ ਤਰ੍ਹਾਂ ਤੁਹਾਡੀਆਂ ਕਾਲਾਂ ਸਿਲਸਿਲਾ ਜਾਰੀ ਰੱਖਾਂਗੇ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹਾਂ ਜੀ, ਇੱਕ ਵਾਰ ਫਿਰ ਬ੍ਰੇਕ ਤੋਂ ਪਹਿਲਾਂ ਰੌਬੀ ਬੈਨਪਾਲ ਆਸਟ੍ਰੇਲੀਆ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਹੁਣ ਤੁਹਾਡੀਆਂ ਕਾਲਾਂ ਦਾ ਸਿਲਸਿਲਾ ਵੈਸੇ ਪਹਿਲਾਂ ਸ਼ੁਰੂ ਹੋ ਚੁੱਕਾ, ਅਤੇ ਦੁਬਾਰਾ ਫਿਰ ਆਪਾਂ ਕਾਲਾਂ ਵਾਲੇ ਪਾਸੇ ਚੱਲਦੇ ਹਾਂ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ। ਡਾਕਟਰ ਰਿਸ਼ਪਾਲ ਬਾਜਵਾ ਜੀ, ਡਾਕਟਰ ਬਾਜਵਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ। ਹਾਂ ਜੀ, ਤੁਸੀਂ ਅੱਜ ਬਹੁਤ ਇਹ ਵਧੀਆ ਟੌਪਿਕ ਲਿਆਉਂਦਾ ਜੀ, ਤੇ ਮੈਂ ਤੁਹਾਨੂੰ ਥੋੜਾ ਜਿਹਾ ਇਹਨਾਂ ਦੋਵਾਂ ਐਸਪੈਕਟ ਦਾ ਹੀ ਦੱਸ ਦਾਂ ਜੀ। ਪਲੀਜ਼। ਪਹਿਲੀ ਤਾਂ ਤੁਸੀਂ ਉਹ ਪੱਗ ਵੱਟ ਭਰਾ ਵਾਲੀ ਗੱਲ ਕੀਤੀ ਜੀ, ਕਿ ਸਾਡਾ ਆਪਣਾ ਤਜਰਬਾ ਹੈ ਜੀ। ਮੇਰੇ ਫਾਦਰ ਦੀ ਏਜ 28 ਸਾਲ ਸੀ ਜਦੋਂ ਇੰਡੀਪੈਂਡੈਂਸ ਆਪਣੀ ਆਜ਼ਾਦੀ ਮਿਲੀ ਹੈ ਜੀ। ਠੀਕ ਹੈ ਜੀ। ਤੇ ਉਹ ਡਿਸਪਲੇਸ ਹੋ ਕੇ ਆ ਗਏ ਤੇ ਅਸਾਰ ਆ ਗਏ, ਉੱਥੇ ਉਹਨਾਂ ਦਾ ਇੱਕ ਦੋਸਤ ਬਣ ਗਿਆ। ਅੱਛਾ ਜੀ। ਗੁਰਦੁਆਰੇ ਗਿਆਨ। ਅੱਛਾ ਜੀ। ਦੇਖੋ ਅੱਜ ਕਿੰਨਾ ਅਰਸਾ ਹੋ ਗਿਆ। ਹਾਂਜੀ। ਮੇਰੇ ਫਾਦਰ ਵੀ ਚਲ ਗਏ, ਮੇਰੇ ਮਦਰ ਵੀ, ਉਹਨਾਂ ਦਾ ਪਰਿਵਾਰ ਵੀ, ਬਜ਼ੁਰਗ ਦੋਵੇਂ ਗੁਜ਼ਰ ਗਏ। ਸਾਡਾ ਆਪਣਾ ਉਹ ਪਰਿਵਾਰ ਤੇ ਪਰਿਵਾਰ ਜਿਹੜਾ ਪਿਆਰ ਚੱਲ ਰਿਹਾ ਉਹ ਕੋਈ 70 ਸਾਲ ਹੋ ਗਏ, ਉਵੇਂ ਹੀ ਚੱਲਦਾ। ਵਾਹ ਜੀ ਵਾਹ। ਹੁਣ ਦੂਜੀ ਤੁਸੀਂ ਆਹ ਗੱਲ ਕਹੀ ਜਿਹੜੀ ਆ ਕਹੀ ਸੀ ਇੱਕ ਵੀ ਫਰੈਂਡਸ਼ਿਪ ਅੱਜ ਕੱਲ੍ਹ ਦੇ ਦਿਨ 'ਚ ਕਿੱਥੇ ਜਾ ਰਹੀ ਜੀ। ਬਿਲਕੁਲ। ਦੇਖੋ ਇੱਕ ਬੜਾ ਇੰਪੋਰਟੈਂਟ ਪਾਰਟ ਤੁਸੀਂ ਅੱਜ ਲਿਆਂਦਾ ਜੀ। ਅਸੀਂ ਇਹਨੂੰ ਆਪਣੇ ਜਿੱਥੋਂ ਆਏ ਹਾਂ ਉੱਥੋਂ ਛੱਡ ਕੇ ਹੁਣ ਅਸੀਂ ਬੱਚੇ ਸਾਰਿਆਂ ਨੇ ਇੱਥੇ ਪਾਲਣੇ ਜੀ। ਹੁਣ ਸਾਡੇ ਬੱਚਿਆਂ ਦੇ ਜਿਹੜੇ ਫਰੈਂਡਸ ਹੈ ਉਹ ਇਸੇ ਸੋਸਾਇਟੀ 'ਚ ਬਣਨੇ ਜੀ। ਇਹਦੇ 'ਚ ਇੱਕ ਬਹੁਤ ਵੱਡਾ ਇੰਪੋਰਟੈਂਟ ਪਾਰਟ ਹੈ ਬੱਚਿਆਂ ਦੇ ਵਿੱਚ, ਇਹ ਜਿਹੜਾ ਇੱਕ ਟ੍ਰੇਟ ਹੈ ਜਾਂ ਇਹ ਜਿਹੜੀ ਇੱਕ ਫਰੈਂਡਸ਼ਿਪ ਵਧਾਉਣ ਦੀ ਭਾਵਨਾ ਹੈ ਜੀ, ਇਹਦੇ 'ਚ ਮਾਂ ਬਾਪ ਦਾ ਰੋਲ ਬਹੁਤ ਜ਼ਿਆਦਾ ਜੀ। ਹੁਣ ਤੁਸੀਂ ਵੀ ਵੇਖ ਲਓ, ਤੁਸੀਂ ਵੀ ਕਿਹਾ ਵੀ 65 ਸਾਲ ਦੇ ਆਪਣੇ ਕਈ ਫਰੈਂਡਸ ਹੈਗੇ। ਹਾਂਜੀ ਹਾਂਜੀ। ਉਹ ਫਰੈਂਡਸ਼ਿਪ ਐਂ ਹੀ ਬਣੀ ਸੀ ਜੀ, ਕਾਲਜਾਂ ਪੜ੍ਹਦਿਆਂ ਸਕੂਲਾਂ 'ਚ ਬਣਦੀਆਂ ਇਹ ਚੀਜ਼ਾਂ ਜੀ। ਉਹ ਉਦੋਂ ਫਿਰ ਕੁਛ ਪਰਿਵਾਰ ਇਹੋ ਜਿਹੇ ਹੁੰਦੇ ਆ ਜਿੱਥੇ ਤੁਹਾਡਾ ਆਉਣਾ ਜਾਣਾ ਅਸੈਪਟਡ ਹੈ ਜੀ। ਬਿਲਕੁਲ। ਉਹਨਾਂ ਦੀ ਮਾਂ ਤੁਹਾਨੂੰ ਆਪਣੀ ਮਦਰ ਵਰਗੀ ਟ੍ਰੀਟ ਕਰਦੀ ਹੈ, ਜਦੋਂ ਤੁਹਾਡਾ ਦੋਸਤ ਆਉਂਦਾ ਇਹਨਾਂ ਕਰਦਾ। ਸੋ ਇਸ ਕਰਕੇ ਮੈਂ ਤਾਂ ਇਹੀ ਇੱਕ ਸੁਝਾਅ ਦੇਊਂਗਾ, ਬਾਕੀ ਅਸੀਂ ਆਪਣੇ ਆਪਣੇ ਵੀ ਇਸ ਸੋਸਾਇਟੀ 'ਚ ਅਸੀਂ ਬੱਚਿਆਂ 'ਤੇ ਨਜ਼ਰ ਰੱਖੀਏ ਜੀ, ਪਰ ਆਪਾਂ ਇਹ ਨਾ ਕਹੀਏ ਵੀ ਤੂੰ ਆ ਨਹੀਂ ਆ ਵੀ ਆ ਇਸ ਤਰ੍ਹਾਂ ਦਾ ਆਪਣਾ ਗੋਰਾ ਹੈ, ਕਿਉਂਕਿ ਦੇਖੋ ਅਸੀਂ ਤਾਂ ਬਹੁਤ ਮਨੋਰਟੀ 'ਚ ਇੱਥੇ, ਪਰ ਇਹਦੇ ਵਿੱਚ ਸਾਡੇ ਬੱਚਿਆਂ ਨੂੰ ਇੱਕ ਫਰੀਡਮ ਮਿਲਣਾ, ਉਹਨਾਂ ਦੀ ਫਰੈਂਡਸ਼ਿਪ ਵਧਣੀ ਕਰਨੀ ਇਹ ਬਹੁਤ ਜ਼ਰੂਰੀ ਹੈ ਜੀ। ਹੁਣ ਤੁਸੀਂ ਤੀਜੀ ਉਹ ਗੱਲ ਕੀਤੀ ਵੀ ਜਿਹੜੀ ਆਪਣੇ ਸਮਾਜ 'ਚ ਕੁੜੀ ਤੇ ਮੁੰਡੇ ਦੀ ਫਰੈਂਡਸ਼ਿਪ ਨੂੰ ਕਿਵੇਂ ਦੇਖਦੇ ਨਹੀਂ, ਖਾਸ ਤੌਰ 'ਤੇ ਮੈਰਿਡ ਲੋਕ ਜੇ ਕੋਈ ਕਹਿੰਦੇ ਜੀ ਉਹ ਮੈਰਿਡ ਕਿਸੇ ਬੰਦੇ ਦੀ ਫਰੈਂਡ, ਕੋਈ ਕਹਿ ਦੇ ਵੀ ਮੇਰੀ ਫਰੈਂਡ ਹੈ ਤਾਂ ਉਹ ਅਸੈਪਟਡ ਨਹੀਂ ਹੈ। ਲੇਡੀ ਤਾਂ ਕਹਿ ਹੀ ਨਹੀਂ ਸਕਦੀ ਵੀ ਇਹ ਮੇਰਾ ਫਰੈਂਡ ਹੈ ਜੀ, ਇਹ ਆਫਟਰ ਮੈਰਿਜ ਪਰਿਵਾਰ 'ਚ ਬੈਠ ਕੇ। ਉਹ ਸਾਡੀ ਇੱਕ ਸਮਾਜਿਕ ਸਮੱਸਿਆ ਹੈ ਜੀ, ਕਿਉਂਕਿ ਸਾਡਾ ਜਿਹੜਾ ਸਮਾਜ ਹੈ ਜਿੱਥੋਂ ਅਸੀਂ ਆਏ ਹਾਂ ਉੱਥੇ ਇਹੋ ਜਿਹੀਆਂ ਚੀਜ਼ਾਂ ਅਸੈਪਟਡ ਹੀ ਨਹੀਂ ਗੀ ਜੀ। ਪਰ ਇਹ ਆ ਕਿ ਹੁਣ ਅਸੀਂ ਇੱਕ ਦੁਨੀਆਂ 'ਚ ਰਹਿ ਰਹੇ ਹਾਂ, ਕਈ ਵਾਰੀ ਕੰਮ 'ਤੇ ਕੰਮ ਕਰੀਦਾ, ਦੂਜੇ ਪਾਸੇ ਜਾਈਦਾ, ਬੜੇ ਬੜੇ ਅੱਛੇ ਫਰੈਂਡ ਤੁਹਾਡੇ ਓਪੋਜ਼ਿਟ ਸੈਕਸ ਦੇ ਹੋ ਸਕਦੇ ਆ। ਸੋ ਇਸ ਤਰ੍ਹਾਂ ਹੈ ਕਿ ਇਹ ਸਾਡੇ ਸਮਾਜ ਨੂੰ ਵੀ ਇੱਥੋਂ ਉੱਠਣਾ ਪਏਗਾ। ਹੁਣ ਵੇਖੋ ਜਿਹੜੇ ਆਪਣੇ ਬੱਚੇ ਆ ਅੱਗੇ ਜੀ, ਉਹ ਇਹਨਾਂ 'ਚ ਕੋਈ ਫਰਕ ਨਹੀਂ ਸਮਝਦੇ। ਉਹ ਕਹਿੰਦੇ ਵੇਖੋ ਆ ਪ੍ਰਾਮਸ 'ਤੇ ਜਾਂਦੇ ਆ ਲੋਕ, ਪ੍ਰਾਮਸ ਆ ਸਕੂਲ ਦੀਆਂ ਪ੍ਰਾਮਸ, ਤੁਹਾਨੂੰ ਵੀ ਪਤਾ ਹੀ ਹੋਣਾ, ਕੁੜੀਆਂ ਮੁੰਡੇ ਫਰੈਂਡ ਬਣ ਕੇ ਜਾਂਦੇ ਆ। ਉਹ ਕੋਈ ਸਾਰੇ ਉਹਨਾਂ ਦੇ ਗਲਤ ਰਿਲੇਸ਼ਨ ਨਹੀਂ ਹੁੰਦੇ, ਉਹ ਬੜੇ ਸੋਹਣੇ ਬੜੇ ਕਾਲਜਾਂ 'ਚ ਇਹਨਾਂ ਦੇ ਦੋਸਤ ਹੈ ਵਾਧੂ। ਹਾਂ ਬਾਕੀ ਠੀਕ ਹੈ, ਔਰ ਜਿਹੜੀ ਡੇਟਿੰਗ ਵੀ ਆ ਕਈ ਬੜੀਆਂ ਇਹ ਸਵੱਛ ਡੇਟਿੰਗ ਹੈ, ਇੱਥੇ ਡੇਟ 'ਤੇ ਜਾਣਾ ਕੋਈ ਕੋਈ ਮਾੜੀ ਗੱਲ ਨਹੀਂ ਹੈ ਜੀ। ਸੋ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ। ਮਿਹਰਬਾਨੀ ਜੀ ਡਾਕਟਰ ਸਾਹਿਬ, ਬਹੁਤ ਮਿਹਰਬਾਨੀ। ਜ਼ਰੂਰ ਸਾਨੂੰ ਥੋੜ੍ਹੀ ਸੋਚ ਬਦਲਣ ਦੀ ਲੋੜ ਹੈਗੀ ਹੈ, ਜ਼ਰੂਰੀ ਨਹੀਂ ਕਿ ਸਾਰਾ ਕੁਛ ਗਲਤ ਹੀ ਹੁੰਦਾ ਹਮੇਸ਼ਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੀਰ ਸਾਹਿਬ ਬਹੁਤ ਬਹੁਤ ਸਵਾਗਤ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ। ਦੋ ਤਿੰਨ ਦਿਨ ਤੋਂ ਮੇਰੇ ਕੱਲ੍ਹ ਵੀ ਕਾਲ ਤੁਹਾਡੀ ਆਈ ਹੋਈ ਸੀਗੀ ਅਤੇ ਫਿਰ ਸਮਾਂ ਨਹੀਂ ਬਚਿਆ ਸੀ ਅੱਜ ਮੈਂ। ਹਾਂਜੀ ਜੀ, ਕਿਉਂਕਿ ਹਾਂਜੀ ਫਿਰ ਸਾਰੀਆਂ ਕਾਲ ਤਾਂ ਨਹੀਂ ਕਵਰ ਹੁੰਦੀਆਂ ਜੀ। ਤੇ ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ, ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਜੀ। ਜੀ ਜ਼ਰੂਰ।
ਉਹ ਦੇਖੋ ਉਹਨੂੰ ਕਾਂਗਰਸ ਦਾ ਪ੍ਰਧਾਨ ਬਣਿਆ, ਉਹ ਕਦੇ ਉਧਰ ਨੂੰ ਭੱਜਦਾ, ਕਦੇ ਉਧਰ ਨੂੰ ਬਾਹ ਮਾਰਦਾ, ਕਦੇ ਉਧਰ ਨੂੰ ਬਾਹ ਮਾਰਦਾ, ਚਾਰੇ ਪਾਸੇ ਭੱਜਿਆ ਫਿਰਦਾ। ਹਾਂਜੀ ਹਾਂਜੀ। ਤੇ ਉਹ ਗੱਲ ਹੋਈ ਨਾ ਵੀ ਕਿਤੇ ਕਮਲੀ ਦੇ ਜੰਮਿਆ ਮੁੰਡਾ ਉਹਨੇ ਉਹਨੂੰ ਖੜਾ ਖੜਾ ਕੇ ਮਾਰ ਚੁੰਮ ਚੁੰਮ ਕੇ ਕਹਿੰਦੇ ਮਾਰਤਾ ਨੂੰ। ਹਾਂਜੀ ਹਾਂਜੀ। ਤੇ ਉਹ ਗੱਲ ਇਹ ਕਰਦਾ ਵੀ ਤੂੰ ਹੁਣ ਸੀਰੀਅਸ ਹੋ ਕੇ ਕੰਮ ਕਰ, ਸਾਰੇ ਹੀ ਕਹਿੰਦੇ ਆ ਵੀ ਕਰਨੇ ਕਿੱਦਾਂ ਉਹ ਦੱਸੋ। ਗੱਲ ਦੱਸੋ ਹਾਂਜੀ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਬਾਦਲ ਨੂੰ ਇਹ ਕੀ ਉਹਨਾਂ ਨੂੰ ਸਜ਼ਾ ਦਵਾ ਸਕੂਗਾ? ਮੈਂ ਨਹੀਂ ਮੰਨਦਾ, ਕਿਉਂਕਿ ਉਹ ਚੀਫ ਮਿਨਿਸਟਰ ਉਹਨੇ ਆਰਡਰ ਕੀਤੇ ਆ, ਸਿੱਧੀਆਂ ਆਫਤਾਂ ਗੋਲੀਆਂ ਮਾਰੀਆਂ ਨੀ, ਜੇਕਰ ਸਜ਼ਾ ਹੋ ਜੂਗੀ ਤਾਂ ਅੱਗੋਂ ਪੁਲਿਸ ਵਾਲੇ ਨੂੰ ਫੜ ਕੇ ਸਜ਼ਾ ਦੇ ਦੇਣਗੇ, ਹੋਰ ਕੁਛ ਨਹੀਂ ਹੋਣਾ। ਇਹ ਦੇਖੋ ਜੀ, ਹੁਣ ਪਤਾ ਨਹੀਂ ਹੁਣ ਕੀ ਬਣਦਾ ਕੀ ਨਹੀਂ ਬਣਦਾ, ਪਰ ਸਿੱਧੂ ਦਾ ਜਿਹੜਾ ਉੱਚੀ ਲਾਊਡ ਚੀਕਾਂ ਮਾਰ ਮਾਰ ਕੇ ਬੋਲਣਾ, ਇੱਧਰੋਂ ਹੱਥ ਹੁੱਥ ਮਾਰ ਕੇ ਬੋਲਣਾ, ਹੁਣ ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੈ ਉਹਨਾਂ ਨੂੰ ਚਲੋ ਜੋ ਮਰਜ਼ੀ ਅਸੀਂ ਕਹਿੰਦੇ ਹਾਂ, ਉਹ ਪੋਲੀਟੀਕਲ ਲੀਡਰ ਹੈਗਾ, ਉਹ ਥਰਮੇ ਨਾਲ ਉਹ ਗੱਲ ਕਰਨੀ ਉਹਨੇ, ਕੋਈ ਕੁਛ ਅੱਗੇ ਉਹ ਪੱਤਰਕਾਰ ਨਵਜੋਤ ਸਿੰਘ ਸਿੱਧੂ ਦੀ ਕੋਈ ਸੰਸੀਅਰਲੀ ਤਰੀਕਾ ਨਹੀਂ ਹੈਗਾ ਗੱਲ ਕਰਨ ਦਾ, ਜਿਹੜਾ ਲੀਡਰ ਹੁੰਦਾ ਉਹ ਸੰਸੀਅਰ ਹੁੰਦਾ। ਹਾਂ, ਚੌਕੇ ਮਾਰੀ ਜਾਣੇ ਸਟੇਜ ਤੇ ਛੱਕੇ। ਹੁਣ ਦੇਖੋ ਪ੍ਰਕਾਸ਼ ਸਿੰਘ ਬਾਦਲ ਆ ਉੱਥੇ, ਜਦੋਂ ਉਹਨਾਂ ਆਪਣੇ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਪ੍ਰਮੁੱਖ ਨੂੰ ਦੋਨਾਂ ਨੂੰ ਅੰਦਰ ਜੇਲ੍ਹ ਚ ਕਰਤਾ ਸੀ, ਤੇ ਉਹ ਜੇਲ੍ਹ ਚ ਕੀਤਾ ਤੇ ਫਿਰ ਅਗਲੇ ਚਲੇ ਗਏ, ਕੋਰਟ ਚਲੇ ਗਏ, ਹਾਈ ਕੋਰਟ ਚਲੇ ਗਏ, ਦੋਸਤੀ ਦੇ ਨਾਂ ਤੇ ਦੋ ਤਿੰਨ ਸਵਾਲ ਸੀ ਛੋਟੇ ਛੋਟੇ, ਤੁਹਾਡੇ ਕੀ ਵਿਚਾਰ ਨੇ? ਦੋਸਤੀ ਦੇਖੋ ਜੀ ਕਈ ਤਰ੍ਹਾਂ ਦੀ ਹੁੰਦੀ ਹੈ। ਕਿਸ ਨਜ਼ਰ ਨਾਲ ਦੇਖਦੇ ਹੋ? ਜਿਹੜੇ ਹੁੰਦੇ ਸੀ ਨਾ ਪੱਗ ਵੱਟ ਭਰਾ ਹੁੰਦੇ ਸੀ। ਹਾਂਜੀ ਹਾਂਜੀ। ਉਹਨਾਂ ਵਿੱਚ ਦੇਖੋ ਦਿਲਾਂ ਦੀ ਸਾਂਝ ਹੁੰਦੀ ਸੀ, ਕੋਈ ਲਿਖਤ ਪੜ੍ਹਤ ਨਹੀਂ ਸੀ ਹੁੰਦੀ, ਅਨਪੜ੍ਹ ਹੁੰਦੇ ਸੀ ਸਾਰੇ ਲੋਕ, ਤੇ ਉਹਨਾਂ ਦੇ ਗਾਹਾਂ ਖਾਨਦਾਨਾਂ 'ਚ ਵੀ ਚੱਲਦੀ ਸੀ, ਤੇ ਉਹ ਵਰਤਦੇ ਸੀ ਆਪਸ ਵਿੱਚ ਭਰਾਵਾਂ ਭੈਣਾਂ ਵਰਗਾ ਇੱਕ ਵਿਸ਼ਵਾਸ ਹੁੰਦਾ ਸੀਗਾ ਜੀ। ਮੈਂ ਤਾਂ ਇਹ ਵੀ ਸੁਣਿਆ, ਇੱਕ ਕਹਾਣੀ ਕਿਤੇ ਪੜ੍ਹੀ ਸੀ, ਮੇਰੇ ਹੁਣ ਬਾਹਲੀ ਯਾਦ ਨਹੀਂ, ਕਿ ਮੁੱਛ ਦਾ ਵਾਲ ਵੀ ਗਿਰਵੀ ਰੱਖ ਦਿੰਦੇ ਸੀ, ਉਹਨੂੰ ਵੀ ਉਹ ਜ਼ਬਾਨ ਸਮਝਦੇ ਸੀ। ਸਾਰੀ ਜ਼ਿੰਦਗੀ ਇਹ ਨੋਟ ਕੀਤਾ, ਜਿਹੜੇ ਕੰਮ ਦੇ ਦੋਸਤ ਨੇ ਉਹ ਉਹਨਾਂ ਚ ਹੀ ਆ ਜਿਹਨਾਂ ਚ ਤੁਸੀਂ ਉਹਨਾਂ ਨਾਲ ਕੰਮ ਕਰਦੇ ਹੋ। ਬਿਲਕੁਲ। ਜਿਹੜੇ ਸਕੂਲ ਦੇ ਤੁਹਾਡੇ ਸਟੂਡੈਂਟ ਨੇ, ਤੁਹਾਡੇ ਫਰੈਂਡ ਤੁਸੀਂ ਯਕੀਨ ਕਰਕੇ ਜਾਣੇ ਹੋ, ਉਹ ਅੱਜ ਵੀ ਮੇਰੇ ਦੋਸਤ ਨੇ ਜੀ, ਅੱਜ ਵੀ ਮਿਲਦੇ ਆ, ਅੱਜ ਵੀ ਫੋਨ ਕਰਦੇ ਨੇ, ਆਉਂਦੇ ਜਾਂਦੇ ਆ, ਇੱਕ ਦੂਜੇ ਦੇ ਘਰ ਵੀ ਆਉਣੇ ਜਾਂਦੇ ਆ, ਤੋ ਅੱਜ ਵੀ ਉਹ ਪੱਕੇ ਦੋਸਤ ਨੇ ਤੁਹਾਡੇ ਜਿਹੜੇ ਸਕੂਲਾਂ ਦੇ ਨੇ। ਬਿਲਕੁਲ ਜੀ ਬਿਲਕੁਲ। ਅਸੀਂ ਉੱਥੇ ਜਾ ਕੇ ਇੰਡੀਆ 'ਚ ਵੀ ਜਾ ਕੇ ਉਹਨਾਂ ਨੂੰ ਮਿਲਦੇ ਆ, ਬੜੇ ਖੁਸ਼ ਹੁੰਦੇ ਨੇ, ਗਾਲਾਂ ਲਾਉਂਦੇ ਨੇ, ਬੜੀ ਸੇਵਾ ਕਰਦੇ ਆ। ਬਿਲਕੁਲ ਬਿਲਕੁਲ। ਚਲੋ ਹਾਂਜੀ ਜੀ, ਮਿਹਰਬਾਨੀ ਬਹੁਤ। ਓਕੇ ਜੀ, ਮਿਹਰਬਾਨੀ, ਬਹੁਤ ਮਿਹਰਬਾਨੀ ਜੀ। ਨਾਲ ਨਾਲ ਕਾਲਾਂ ਹਜੇ ਕਾਫੀ ਨੇ, ਪਰ ਸਮਾਂ ਮੈਨੂੰ ਲੱਗਦਾ ਨਹੀਂ ਕਾਲਾਂ ਦਾ ਬਚੂਗਾ। ਸੋ ਮੁੱਖ ਦੀ ਗੱਲ ਇਹ ਹੈ ਜੀ, ਦੋਸਤੀ ਦਾ ਮਤਲਬ ਦੋਸਤ ਸੱਚਾਈਆਂ ਨੂੰ ਅਗਰ ਅਸੀਂ ਮੰਨ ਲਈਏ ਤਾਂ ਅਸੀਂ ਬਹੁਤ ਚੰਗੇ ਰਹਿ ਸਕਦੇ ਹਾਂ, ਸਾਨੂੰ ਚੰਗੇ ਦੋਸਤ ਜਿਹੜੇ ਉਹ ਮਿਲ ਸਕਦੇ ਆ। ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਕੋਸ਼ਿਸ਼ ਕਰਾਂ ਕਾਲਾਂ ਲੈਣ ਦੀ, ਦੇਖਦੇ ਰਹੋ ਜਸਟ। ਮੁਆਫੀ ਚਾਹੁੰਦੇ ਹਾਂ ਜੀ ਇੱਕ ਵਾਰ ਫਿਰ, ਅੱਜ ਕਾਲਾਂ ਜਿੰਨੀਆਂ ਵੀ ਹੈਗੀਆਂ ਨੇ, ਤਿੰਨ ਚਾਰ ਕਾਲਾਂ ਹੈਗੀਆਂ ਨੇ ਹੋਲਡ 'ਤੇ, ਪਰ ਕਾਲ ਹੁਣ ਨਹੀਂ ਲੈ ਹੋਣੀ, ਪ੍ਰੋਗਰਾਮ ਸਮਾਪਤ ਕਰਨਾ ਪੈਣਾ। ਉਮੀਦ ਕਰਦਾ ਜੀ ਅੱਜ ਦਾ ਪ੍ਰੋਗਰਾਮ ਵੀ ਤੁਹਾਨੂੰ ਵਧੀਆ ਲੱਗਿਆ ਹੋਏਗਾ, ਗੱਲਬਾਤ ਜਿਹੜੀ ਹੈ ਕੋਸ਼ਿਸ਼ ਕਰੀ ਦੀ ਹੈ ਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਉਹ ਤੁਹਾਨੂੰ ਗੱਲ ਚੰਗੀ ਲੱਗੇ, ਅਤੇ ਨਾਲ ਦੀ ਨਾਲ ਕਿਸੇ ਵੀ ਜਾਣਕਾਰੀ ਵਾਸਤੇ ਜਾਂ ਕੋਈ ਤੁਸੀਂ ਪ੍ਰੋਗਰਾਮ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਐਡ ਦੇਣੀ ਹੈ ਜਾਂ ਬਿਜ਼ਨਸ ਦੀ ਪ੍ਰਮੋਸ਼ਨ ਕਰਨੀ ਆ, ਤਾਂ ਵਪਾਰ ਵਧਾਉਣ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਦਾ ਪ੍ਰਚਾਰ ਕੀਤਾ ਜਾਵੇ। ਸੋ ਵਪਾਰ ਦਾ ਪ੍ਰਚਾਰ ਕਰਨ ਵਾਸਤੇ ਜਾਂ ਕੋਈ ਕਮਿਊਨਿਟੀ ਦੀ ਖਬਰ ਦੇਣ ਵਾਸਤੇ ਤੁਸੀਂ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਇਸ ਤੋਂ ਇਲਾਵਾ ਫੇਸਬੁੱਕ, ਟਵਿੱਟਰ ਹੈ ਜਾਂ ਵਟਸਐਪ ਨੰਬਰ ਹੈ ਜਾਂ ਫਿਰ ਮੇਰਾ ਸੈੱਲ ਨੰਬਰ ਹੈਗਾ ਤੁਹਾਡੇ ਕੋਲ 209-450-33 ਵਟ, ਕਿਤੇ ਵੀ ਸੰਪਰਕ ਕਰ ਸਕਦੇ ਹੋ। ਹੁਣ ਮੈਨੂੰ ਆਗਿਆ ਦਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।